हाँ जी दोस्तों, की हाल ने सारे दे? आई होप सारे ठीक होंगे। दोस्तों मैं स्वागत करना अपने चैनल यूट्यूब ते टॉप ट्रेंडिंग जी के ट्रिक पंजाबी विच। दोस्तों अज आप जो कलॉक का पार्ट जो अपना थर्ड आ वो आप करांगे। तो पहला अपने दो पार्ट जोड़े हो गए, उन्होंने तुम बहुत प्यार दिता। तो हाँ, जिन्होंने नई वीडियो देखी हो वीरे एक बार पहला वो वीडियो देख लेना, ठीक है? तो ही थोड़ा आह चीज़ा समझ आनगियां, ठीक है? तो दोस्तों अज आप तीजा पार्ट करांगे, ये आप खराब घड़ी बारे पढ़ लेंगे यही पार्ट च। तो अज अपना जो कलॉक का छड़ा पार्ट छेड़ा हो अपना सारा कलॉक खत्म हो जूगा। इस आप नाले आप पढ़ लेंगे मिरर वाला कि मिरर च कलॉक आ जोड़ा वो किमें दिखूगा ना, मिरर कलॉक पढ़ लेंगे। तो एक आप वाटर कलॉक पढ़ लेंगे, ठीक है दोस्तों? इस ही नबेड़ देना अपने सारा, ठीक है? एको क्लास ही हूँ तो बस अपने बहुत हो गए तीन क्लासा च अपना। पहला आप सारा बेसिक बूसी सीख लेना, तो अच्छ आप खराब घड़ी है ना। तो हूँ जो खराब घड़ी है दो टाइप होंगे ने दोस्तों। जिमें पहली टाइप है ना, जो अपन कहूगा कि कोई मतलब कोई जो कित मतलब किसी की घड़ी तेज हो रही है ना, जो तेज हो रही है तो तेज ही हो जाऊगी है ना, तो स्लो हो रही है जां स्लो हो रही है, ठीक है? यह होंगी पहली टाइप। दूजी टाइप की होंगी, एक बार तेज हो रही है, तेज होगी जां होगी, तो है ना, तो बाद विच वही स्लो हो जूगी, मतलब स्लो भी होगी फास्ट भी होगी। पहली टाइप च की होंदा कि तेज हो रही है फिर 10 मिनट तेज हो रही है, जां है 10 मिनट स्लो हो रही है, जां 5 मिनट स्लो हो रही है, मतलब स्लो स्लो हो रही है। इस नाले तेज भी हो रही है नाले स्लो, इस दोनों आ जाते हैं, इस एक आने, ठीक है दोस्तों? तो जमी सिंपल ने इनू आप चल आप करांगे हुण, नाले क्वेश्चन करांगे आप तीन चार का, जिद नाल थोड़ा सारा बेस मतलब जिन्हों भी इस प्रॉब्लम आती है ना 40 क्लॉक च ना, जी खराब घड़ी च थोड़ा प्रॉब्लम आती है वो सारी मैं अच्छे क्लीयर करा दूँ, ठीक है दोस्तों? बस तुम एंड तक बने रहो, तो वीडियो में लाइक कर दियो, तो चैनल सब्सक्राइब कर लियो, ठीक है दोस्तों? चलो आप शुरू करिए फिर, चलो आप शुरू करते हैं। देखो फिर जी दोस्तों, फिर आप करते हैं पहली टाइप के क्वेश्चन है ना, हम इस आप कर लेना पहली टाइप के क्वेश्चन, ठीक है जी? इस आप कर पहली टाइप के क्वेश्चन, उसके विच की होना दोस्तों थोड़ा मैं दस्या जो अपना टाइम पीस हों, उस एक एक डायल होंगे ना, वो मतलब एक चक्कर होंगे, एक चक्कर होंगे, वो एक चक्कर किन्ने घंटे होंगे ने 12 घंटे है ना, थोड़ा पता ही है। हाँ इन्ना तो हूँ जब थोड़े पहले दो पार्ट देखे ने तो थोड़ा पता ही लग गया टाइम पीस बारे, तो सारा कुछ पता पता ही है ना। तो हूँ एक घंटे जो मैं थोड़ा मिनट पूछा कि एक घंटे अपने ना एक घंटे हाँ एक घंटे एक मिनट एक घंटे जो मैं थोड़ा मिनट पूछा कि एक घंटे अपने मिनट किन्ने होंगे, तुम कहोगे 60 मिनट, ये तो सारे पता, ठीक है जी? ये तो सारे पता, ठीक है जी? अपने एक घंटे तो हूँ मैं जो पूछा कि हाँ भी 12 घंटे किन्ने मिनट हो गए, 12 घंटे च किन्ने मिनट हो गए, तुम कहोगे जो एक 60 होंगे ने तो 60 गुणा 12 कर देंगे, तो 12 12 5 60 12 6 72 आ लो 720 मिनट आ गए, ठीक है दोस्तों? तो हूँ मेरी एक गल सुनो, हूँ है ना वो अपना क्वेश्चन च दूगा कि एक पहली टाइप तो क्वेश्चन ये होंगे ने, जो टाइम जिम्मे वो कहूगा कि 20 मिनट है ना तेज हो रही है, मतलब तेज ही हो जाऊगी है ना, जे 20 मिनट मतलब स्लो हो रही है तो स्लो ही हो रही है। ये जे दूजी टाइप करा उस मैं समझ दसता कि हाँ उस स्लो भी हो रही होगी फास्ट भी हो रही होगी, ठीक है दोस्तों? इस कली सेम अपन वो पता लग जू हाँ भी इस केड़ा फार्मूला, हाँ जो उस कला टाइम अपन पता लग रहा है कि हाँ भी इस कली फास्ट हो रही है तो आप फास्ट वाला लावे, ठीक है? जे स्लो आ रहा भी आप यही लावे, हाँ जे फास्ट से स्लो आ रहा आप फिर दूजा फार्मूला लावे। पहले आप फार्मूला देखें, यह फार्मूला कि जमी सौखा काम आ बस है ना, अपने सही टाइम कढ़ना होंगे, सही टाइम कढ़ना क्वेश्चन च मैं थोड़ा सारा कंप्लीट करा दूंगा, अपने सही टाइम कढ़ना होंगे मतलब एरर मतलब है ना, सही टाइम जो अपना वो कढ़ना होंगे मतलब करैक्शन कढ़नी होंगी, ठीक है? तो यह की करना होंगे जो अपने 720 रखा इन उपर रख देना, तो जोड़ा गिवन गिवन एवर गिवन जो एरर होगा ना, गिवन एरर मतलब एरर जिम्मे गिवन कि किन्ने मिनट तेज हो रहा किन्ने मिनट स्लो हो रहा, वो मतलब वह जो अपन दिता होगा एरर है ना कि किन्ने फास्ट स्लो जोड़ा भी दिता होगा फास्ट जां स्लो जिहड़ा भी दिता होगा वो आप थले रख लेना, ठीक है? तो हुण मैं थोड़ा क्वेश्चन पाउंदा उस थोड़ा सारा क्लीयर करा दूं मैं एक क्वेश्चन च, देखियो। लो जी दोस्तों, यह अपना पहला क्वेश्चन आ, पहली टाइप का पहला क्वेश्चन आ, यह जी क्वेश्चन आवगे कोई ये तो इतने टाइम ही फर्क दिखूगा, फास्ट की जगह पर स्लो लिख देंगे ना, ना, ना स्लो की जगह पर फास्ट लिख देंगे, फास्ट की जगह स्लो देंगे, होर कुछ नहीं चेंज मिलता, ठीक है दोस्तों? ये डिटो यह जो कुछ नहीं पूछेंगे, ठीक है? हूँ इस की करना अपना पहला क्वेश्चन समझा, मैंने कहना एक घड़ी खराबी के कारण मतलब एक घड़ी खराबी के कारण की होया प्रति घंटे, मतलब प्रति घंटे का पता की है कि एक घंटे च 20 मिनट वह स्लो हो रही है, ठीक है? जेकर कहना एतवार को सवेरे 8 बजे सही टाइम मतलब सही टाइम देखा हो दोबारा सही टाइम कदों दिखाऊगी, बस आ
कुछ ना, इस कुछ नहीं रखना, तुसी आ चीज़ नोट कर दिया कि 20 मिनट दिता हुआ प्रति घंटे, प्रति घंटे दिता है ना बस, कि हाँ थोड़े 8-8 बजे कुछ नहीं करना, ये तो ऊँ देर के बस अपने एक सीधा इस टाइम क्ढना होंगे किन्ने घंटे बाद, कि किन्ने घंटे बाद वह कदों वह सही टाइम जां ऐ लिख लो कदों किन्ने घंटे बाद वह सही टाइम दिखाऊगी, बस इस कोई कुछ नहीं। देखो मैं थोड़ा दस्या कि हाँ सही टाइम का फार्मूला जो दस्या सही टाइम क्ढना अपने वो की देगा है ना, थो मैं पिछे 720 मिनट 720 मिनट बटा उरे की थी एरर है ना जिहड़ा आपां दिता होया फास्ट स्लो वाला, ठीक है। हुण इहनूं आपां पता कि हाँ भी 20 मिनट दिता पर प्रति घंटे है ना, लो आपां इहनूं कट्टीए, आ लो 720 मिनट, मिनट पा ले किन्ना दिता होया 20 मिनट, 20 मिनट प्रति घंटे दिता है ना एच ओ यू आर है ना, मतलब घंटा दिता होया, तो आह भी आ जो आप इहनूं कढ़ांगे 2 1 2 2 इहनूं कट आह मिनट ना मिनट कट्टेंगे 2 1 2 3 6 2 6 12 36 आह घंटे उपर वग जूगा, 36 घंटे आंसर आ गया दोस्तों, 36 घंटे अपना आ गया आंसर, ठीक है दोस्तों। हाँ कम तीज होर कुछ नहीं करना दोस्तों, डिटो पूछा जाओ। हूँ मैं एक क्वेश्चन होर पाँगा देखियो, वो भी जमी ये नाल दी है, ठीक है। थोड़े सारा आप आही वीडियो सारा आप क्लीयर करा, अज तो बाद है ना मेरे ना मैं थोड़े ना प्रॉब्लम करदा, ये थोड़ा ना क्वेश्चन है जो आ खराब वाला 40 क्लोक वाला पेपर च कदे गलत नहीं जान दिंदा मैं, ठीक है दोस्तों। बस तुसीं बने रहो मेरे नाल एंड तक। हाँ जी दोस्तों देखो हूँ आप नैक्सट क्वेश्चन लिया, ये की है कहना एक घड़ी खराबी के कारण कहना प्रति घंटे 2 मिनट, इतने मैं चेंज करना भुल गया, एक मिनट इतने इतने आप इतने 15 पा लो, तुम इतने 15 पा लो, आलो इतने 15 मतलब पहला आप 15 मिनट आ देखो, कहना एक घड़ी खराबी के कारण प्रति घंटे 15 मिनट तेज हो रही है, पहला स्लो हो रही थी हूँ तेज हो रही है, ठीक है। हाँ जेकर बुधवार को शाम 4 बजे घड़ी ने सही टाइम दिखाई है तो वह किन्ने घंटे बाद ਕਿਹੜੇ ਦਿਨ ਸਹੀ ਟਾਈਮ ਦਿਖਾਓ, ਨਾਲੇ ਤਾਂ ਘੰਟੇ ਬਾਅਦ ਪੁੱਛ ਲਿਆ ਨਾਲੇ ਦਿਨ ਵੀ ਪੁੱਛ ਲਿਆ ਕਿ ਕਦੋਂ ਕਿਹੜਾ ਕਿਹੜੇ ਦਿਨ ਉਹ ਸਹੀ ਟਾਈਮ ਦਿਖਾਓ। ਇਹਨੂੰ ਕੀ ਕਰਨਾ ਜਮੀ ਪਹਿਲਾਂ ਤਾਂ ਜਮੀ ਇਹਨੂੰ ਦੇਖੋ, ਆਪਾਂ ਨੂੰ ਮੈਂ ਤੁਹਾਨੂੰ ਦਿਖਾਇਆ ਕਿ ਹਾਂ ਵੀ ਸਹੀ ਟਾਈਮ ਕੱਢਣਾ ਆਪਣੇ ਸਹੀ ਟਾਈਮ ਕੱਢਣਾ, ਠੀਕ ਆ ਸਹੀ ਟਾਈਮ, ਠੀਕ ਆ ਉਹਦਾ ਫਾਰਮੂਲਾ ਕੀ ਹੈ 720 ਮਿੰਟ ਹੈ ਨਾ, ਨੀਚੇ ਫਾਸਟ ਫਾਸਟ ਸਲੋਅ ਲਿਖ ਲੈਣਾ ਕਿ ਫਾਸਟ ਕਿੰਨੀ ਆ, ਕਿ ਫਾਸਟ ਆ ਕਿ ਸਲੋਅ ਆ, ਫਾਸਟ ਆ ਕਿੰਨੀ 15 ਮਿੰਟ, ਠੀਕ ਆ। ਨੀਚੇ ਕੀ ਹੁੰਦਾ ਨੀਚੇ ਘੰਟੇ ਪਏ ਹੋਏ ਨੇ ਨਾ, ਘੰਟੇ ਕੋਈ ਆ ਮਿੰਟ ਨਾਲ ਮਿੰਟ ਕੱਟ ਜੂਗਾ, ਆ ਮਿੰਟ ਨਾਲ ਮਿੰਟ ਕੱਟਤਾ ਹੈ ਨਾ, ਇਹਨੂੰ ਕੱਟਦੇ ਪਾ ਕਿੰਨੇ 'ਤੇ ਜਾਊਗਾ ਆਹ 15 'ਤੇ ਜਾਊਗਾ, 15 'ਤੇ ਇਹਨੂੰ ਆਪਾਂ ਕੱਟ ਲੈਂਦੇ ਆਪਾਂ 3 'ਤੇ 5 'ਤੇ ਕੱਟ ਲੈਣਾ, 5 'ਤੇ ਕੱਢਣਾ 5 5 15 ਹੈ ਨਾ, 5 1 5 5 2 10 5 4 20 ਠੀਕ ਆ। ਹਾਂ ਇਹਨੂੰ ਵੀ ਕੱਟ ਦਿਓ, 3 1 3 4 3 4 12 ਇਹ ਮਿੰਟ ਗਲਤ ਕੱਟ ਲੈਣਾ ਆਪਣੇ, ਇੱਕ ਮਿੰਟ ਆਪਾਂ ਨੂੰ ਦੁਬਾਰਾ ਕੱਢ ਲਿਆ, ਮੈਂ ਥੋੜ੍ਹਾ ਕਨਫਿਊਜ਼ ਹੋ ਗਿਆ, ਖੜ ਜਾਓ 720 ਮਿੰਟ ਆਪਾਂ ਨੇ 15 ਮਿੰਟ ਨੂੰ ਕੱਢਣਾ, 15 ਹੈ ਨਾ, ਇਹਨੂੰ ਆਪਾਂ ਕੱਟ ਲੈਣਾ ਪਹਿਲਾਂ 5 'ਤੇ ਕੱਟਣਾ, 5 3 15 5 1 5 ਇਹਦਾ 22 ਹੋ ਗਿਆ, 5 5 4 20 5 4 20 ਹਾਂ ਆ ਹੋਊਗਾ, 3 1 3 3 3 3 4 3 4 12 ਹੈ ਨਾ, 3 4 3 4 12 3 8 24 ਆ ਲਓ 48 ਘੰਟੇ ਆ ਗਿਆ ਆਪਣਾ, 48 ਘੰਟੇ ਆ ਗਿਆ। ਹੁਣ ਆਪਾਂ ਇਹ 48 ਘੰਟੇ ਨਾ ਇਹ 'ਚ ਜੋੜਨੇ ਨੇ, ਇਹ ਆ ਬੁੱਧਵਾਰ 'ਚ, ਬੁੱਧਵਾਰ ਦੇ 4 'ਚ ਆਪਾਂ ਜਦੋਂ 48 ਘੰਟੇ ਜੋੜਾਂਗੇ ਕਿੰਨਾ ਬਣੂ, ਦੇਖੋ ਆਪਾਂ ਪਾ ਲੈਂਦੇ ਹਾਂ ਬੁੱਧਵਾਰ ਪਾ ਲਓ ਉਰੇ, ਬੁੱਧਵਾਰ ਅਤੇ ਇੱਧਰ ਕੀ ਹੋਇਆ 4 ਸ਼ਾਮ ਦੇ ਨਾ, ਸ਼ਾਮ ਨੂੰ ਕੀ ਹੁੰਦਾ PM, ਠੀਕ ਆ। ਅਤੇ ਹੁਣ ਆਪਣੇ ਇਹ 'ਚ ਜੋੜਨੇ ਨੇ 24 ਘੰਟੇ ਬਾਅਦ ਦਿਨ ਬਦਲਦਾ ਹੁੰਦਾ ਨਾ, ਲੈ ਵੀ 24 ਘੰਟੇ ਹੋ ਗਏ ਸਮਝ ਲਾ, 24 ਬੁੱਧਵਾਰ ਤੋਂ ਕੀ ਬਾਅਦ ਆ ਗਿਆ ਵੀਰਵਾਰ ਆ ਗਿਆ, ਠੀਕ ਆ ਵੀਰਵਾਰ ਆ ਗਿਆ, ਠੀਕ ਆ 4 PM ਵੱਜ ਗਏ, ਠੀਕ ਆ ਜੀ। 24 ਆਪਣੇ 48 ਜੋੜਨੇ ਨਾ, 24 ਹੋਰ ਜੋੜਾਂਗੇ ਕਿਉਂਕਿ 2 ਦਿਨ ਵੱਗ ਜਾਣਗੇ, 24 24 48 ਤਾਂ ਹੀ ਹੋਊਗਾ, 48 ਘੰਟੇ ਜੋੜ ਰਹੇ ਆਪਾਂ, 24 ਦਿਨਾਂ ਬਾਅਦ ਦਿਨ ਬਦਲ ਜਾਂਦਾ, ਆਦੇ ਬੁੱਧਵਾਰ ਤੋਂ ਵੀਰ ਆ ਗਿਆ, ਹੁਣ ਆਪਾਂ 24 ਫਿਰ ਬੁੱਧਵਾਰ ਵੀਰਵਾਰ ਫਿਰ ਕੀ ਆ ਜੂਗਾ ਸ਼ੁੱਕਰਵਾਰ, ਠੀਕ ਆ ਸ਼ੁੱਕਰਵਾਰ, ਠੀਕ ਆ ਕਿੰਨੇ ਵੱਜ ਜਾਣਗੇ 4 PM ਆਹ ਆਪਣਾ ਆਂਸਰ ਆ ਗਿਆ ਕਿ ਹਾਂ ਵੀ ਸ਼ੁੱਕਰਵਾਰ ਨੂੰ ਸ਼ੁੱਕਰਵਾਰ ਅਤੇ 4 PM ਨੂੰ ਉਹ ਸਹੀ ਟਾਈਮ ਦਿਖਾਊਗੀ, ਸਹੀ ਟਾਈਮ ਦਿਖਾਊਗੀ, ਬਸ ਆਹ ਆਪਣਾ ਆ ਗਿਆ ਆਂਸਰ। ਦੱਸੋ ਦੋਸਤੋ ਕਿਵੇਂ ਲੱਗਿਆ, ਵਧੀਆ ਲੱਗਿਆ ਦੋਸਤੋ, ਆਇਆ ਸਮਝ, ਦੱਸੋ ਫਿਰ ਪੈ ਗਿਆ ਪੱਲੇ, ਬਸ ਜੇ ਤੁਹਾਨੂੰ ਪੱਲੇ ਪੈ ਗਏ ਨਾ ਬਸ ਇੱਕ ਵਾਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਆ ਦੋਸਤੋ। ਬਸ ਇੰਨਾ ਕੰਮ ਆ, ਹੁਣ ਆਪਾਂ ਅੱਗੇ ਚੱਲਦੇ ਹਾਂ, ਇਹ ਆਪਣੀ ਪਹਿਲੀ ਟਾਈਪ ਆ, ਇਹ 'ਚ ਇਹਦੇ ਹੋਰ ਕੁਸ਼ਚਨ ਬਸ ਇਹੀ ਕੁਸ਼ਚਨ ਪੁੱਛੂਗਾ, ਹੋਰ ਕੋਈ ਮਤਲਬ 'ਚ ਬਣਦੀ ਨਹੀਂ ਕੋਈ ਕੁਸ਼ਚਨ, ਪੁੱਛੂਗਾ ਕੀ ਪੁੱਛੂਗਾ, ਇੱਥੇ ਫਾਸਟ ਦੀ ਜਗ੍ਹਾ 'ਤੇ ਸਲੋਅ ਦੇ ਦੂਗਾ, ਸਲੋਅ ਦੀ ਜਗ੍ਹਾ 'ਤੇ ਫਾਸਟ ਦੇ ਦੂਗਾ, ਇੱਥੇ ਦਿਨ ਆ ਜਿਹੜਾ ਇੱਥੇ ਬੁੱਧਵਾਰ ਆ ਉੱਥੇ ਉਹਨੇ ਵੀਰਵਾਰ ਦੇ ਦੇਣਾ, ਇੱਥੇ 4 ਸ਼ਾਮ ਦੇ ਵੱਜ 4 ਸਵੇਰ ਦੇ ਵਜਾ ਦੂਗਾ, ਬਸ ਇਹੋ ਜਿਹਾ ਕੰਮ ਕਰਨਾ, ਠੀਕ ਆ ਦੋਸਤੋ। ਆਇਆ ਸਮਝ, ਚੱਲੀਏ ਫਿਰ ਅੱਗੇ, ਦੱਸੋ ਫਿਰ ਬਾਕੀ ਠੀਕ ਆ ਹੈ ਨਾ। ਹਾਂ ਬਸ ਠੀਕ ਆ ਆਪਣਾ ਆਹੀ ਆਹੀ ਕੰਮ ਆ, ਅਤੇ ਅੱਗੇ ਹੁਣ ਆਪਾਂ ਅੱਗੇ ਚੱਲਦੇ ਹਾਂ, ਠੀਕ ਆ ਜੀ। ਚਲੋ ਦੇਖੋ ਫਿਰ, ਲਓ ਜੀ ਦੋਸਤੋ ਇਹ ਆਪਣੀ ਸੈਕਿੰਡ ਟਾਈਪ ਆ, ਇਹ ਤੁਸੀਂ ਧਿਆਨ ਨਾਲ ਸਮਝ ਲਓ ਕਿਉਂਕਿ ਇਹ 'ਚ ਬਹੁਤ ਕੁਸ਼ਚਨ ਪੁੱਛਦੇ ਨੇ, ਠੀਕ ਆ ਦੋਸਤੋ। ਇਹ ਦੇਖੋ ਇਹ ਪਤਾ ਕਿ ਇਹਨੂੰ ਮੈਂ ਸਮਝਾਉਂਦਾ, ਜਿਵੇਂ ਸਮਝ ਲਾ ਕੋਈ ਏ ਟਾਈਮ ਆ, ਮਤਲਬ ਇੱਧਰ ਕੋਈ ਬੀ ਟਾਈਮ ਹੈ, ਠੀਕ ਆ। ਇੱਧਰ ਜਦੋਂ ਮਤਲਬ ਕੋਈ ਮਤਲਬ ਸਕੂਲ ਜਾ ਰਿਹਾ ਹੈ ਨਾ, ਉਹ ਕੀ ਹੋ ਰਿਹਾ 15 ਮਿੰਟ ਮਤਲਬ ਲੇਟ ਹੋ ਗਿਆ, ਠੀਕ ਆ ਆਪਣਾ ਲੇਟ ਹੋ ਗਿਆ। ਅਤੇ ਇੱਧਰ ਉਹ ਇੱਧਰ ਬੀ ਤੋਂ ਜੇ ਆ ਰਿਹਾ ਉਹ ਉਹ ਕੀ ਹੋ ਗਿਆ, ਉਹ ਮਤਲਬ ਐਂ ਲਾ ਲਓ 20 ਮਿੰਟ 20 ਮਿੰਟ ਆ ਜਿਹੜਾ 20 ਮਿੰਟ ਆ ਉਹ
ਉਹ ਫਾਸਟ ਹੋ ਗਿਆ, ਮਤਲਬ ਪਹਿਲਾਂ ਪਹੁੰਚ ਗਿਆ, ਠੀਕ ਆ। ਤੇ ਵਿਚਾਲੇ ਜਿਹੜਾ ਟਾਈਮ ਰਿਹਾ ਹੋਊਗਾ, ਕੋਈ ਇੱਕ ਟਾਈਮ ਤਾਂ ਰਿਹਾ ਹੋਊਗਾ ਜਦੋਂ ਦੋਨਾਂ ਦੇ ਬਰਾਬਰ ਹੋ ਗਏ, ਸਹੀ ਟਾਈਮ ਆਇਆ ਹੋਊਗਾ ਨਾ, ਠੀਕ ਆ। ਉਹਦੀ ਘੜੀ ਆ ਜਿਹੜੀ, ਉਹਦੀ ਘੜੀ ਆ ਜਿਹੜੀ, ਇੱਕ ਵਾਰੀ 15 ਮਿੰਟ ਲੇਟ ਦੱਸ ਰਹੀ ਆ, ਤੇ ਜਦੋਂ ਵਾਪਸ ਆ ਰਹੀ ਆ 15-20 ਮਿੰਟ ਆਪਾਂ ਨੂੰ ਫਾਸਟ ਦੱਸਦੀ ਆ। ਕੋਈ ਇਹੋ ਜਿਹਾ ਇੱਕ ਟਾਈਮ ਤਾਂ ਹੋਊਗਾ ਨਾ ਦੋਸਤੋ ਕਿ ਹਾਂ ਵੀ ਜਿੱਥੇ ਉਹ ਸਹੀ ਟਾਈਮ ਦਿਖਾ ਰਹੀ ਹੋਊਗੀ, ਬਸ ਉਹੀ ਆਪਾਂ ਨੇ ਫਾਈਂਡ ਆਊਟ ਕਰਨਾ ਹੁੰਦਾ। ਇਹ ਕੰਮ ਆ ਇਹਦਾ ਬੇਸਿਕ ਆ ਮਾੜਾ ਜਿਹਾ, ਇਹ 'ਚ ਇੱਕ ਫਾਰਮੂਲਾ ਇਹ ਲੱਗਦਾ ਹੁੰਦਾ, ਉਹ ਲਾ ਕੇ ਆਪਾਂ ਚੱਲ ਵੀ ਨਿਬੇੜ ਦੇਣਾ, ਠੀਕ ਆ ਦੋਸਤੋ। ਹੁਣ ਆਪਾਂ ਦੇਖੋ, ਹੁਣ ਉਹ ਫਾਰਮੂਲਾ ਕੀ ਹੁੰਦਾ, ਲੈ ਉਹ ਫਾਰਮੂਲਾ ਵੀ ਮੈਂ ਤੁਹਾਨੂੰ ਹੁਣੇ ਦਿਖਾ ਦੇਣਾ। ਦੇਖੋ ਉਹ 'ਚ ਕੀ ਹੁੰਦਾ, ਉਹ 'ਚ ਕੁਛ ਨਹੀਂ ਕਰਨਾ ਹੁੰਦਾ, ਬਸ ਸਿੰਪਲ ਜਿਹਾ ਕੰਮ ਆ ਉਹ 'ਚ। ਤੇ ਉਹ 'ਚ ਕੀ ਕਰਨਾ ਹੁੰਦਾ, ਜਿਵੇਂ ਹੁਣ ਉਹ 'ਚ ਵੀ ਆਪਾਂ ਐਵੇਂ ਟੋਟਲ ਘੰਟੇ ਪਹਿਲਾਂ ਵਾਂਗੂ ਹੀ ਕੱਢ ਲਾਂਗੇ। ਉਹ 'ਚ ਕੀ ਹੁੰਦਾ, ਟੋਟਲ ਘੰਟੇ, ਟੋਟਲ ਘੰਟੇ ਹੈ ਨਾ, ਗੁਣਾ ਟੋਟਲ ਘੰਟੇ, ਗੁਣਾ ਟੋਟਲ ਘੰਟੇ, ਤੇ ਨੀਚੇ ਕੀ ਹੁੰਦਾ, ਫਾਸਟ ਪਲੱਸ ਫਾਸਟ ਪਲੱਸ ਸਲੋ, ਕਿ ਕਿੰਨੇ ਫਾਸਟ ਮਿੰਟ ਹੋ ਰਹੀ ਹੈ, ਕਿੰਨੇ ਸਲੋ, ਦੋਨਾਂ ਨੂੰ ਜੋੜ ਕਰਕੇ। ਹਾਂ, ਇਹ 'ਚ ਬਸ ਇੱਕ ਗੱਲ ਜੋ, ਜਿਹੜੀ ਗੁਣਾ ਕਰਨੀ ਹੈ ਨਾ, ਉਹ ਸਲੋ ਨਾਲ ਹੋਊ, ਬਸ ਹਮੇਸ਼ਾ ਸਲੋ ਨਾਲ ਹੀ ਹੋਊਗੀ, ਫਾਸਟ ਨਾਲ ਕਦੇ ਗੁਣਾ ਨਹੀਂ ਹੁੰਦੀ। ਬਸ ਆਹ ਇਹਦਾ ਫਾਰਮੂਲਾ ਦੋਸਤੋ, ਇਹ ਕੰਮ ਆ, ਜਿੰਨੇ ਘੰਟੇ ਆਏ ਬਸ ਉਹ ਜੋੜ ਕੇ ਆਪਾਂ ਉਹਦੇ ਮੰਗੋ ਉਹ ਕਰ ਦਾਂਗੇ, ਜੋੜ ਦਾਂਗੇ ਕਿ ਆਪਾਂ ਨੂੰ ਟਾਈਮ ਪਤਾ ਲੱਗ ਜੂ, ਠੀਕ ਆ। ਹੁਣ ਇਹ ਤੁਹਾਨੂੰ ਮੈਂ ਜਿਹੜਾ ਕਲੀਅਰ ਹੋਊ, ਇਹ ਹੋਊਗਾ ਕੁਸ਼ਚਨ, ਤੋਂ ਹੁਣ ਮੈਂ ਲੈ ਕੇ ਆਉਂਦਾ ਕੁਸ਼ਚਨ ਤੁਹਾਡੇ ਲਈ। ਦੇਖੋ ਲਓ ਵੀ ਦੋਸਤੋ, ਆ ਗਿਆ ਆਪਣਾ ਸੈਕਿੰਡ ਟਾਈਪ ਦਾ ਪਹਿਲਾ ਕੁਸ਼ਚਨ, ਇੱਥੋਂ ਆਪਣਾ ਸਾਰੀ ਚੀਜ਼ ਕਲੀਅਰ ਹੋ ਜੂਗੀ, ਠੀਕ ਆ ਦੋਸਤੋ। ਕੁਸ਼ਚਨ ਪੜ੍ਹੋ ਮੇਰੇ ਨਾਲ ਕੀ ਕਹਿੰਦਾ, ਦੇਖੋ। ਕਹਿੰਦਾ ਮੇਰੀ ਘੜੀ ਬੁੱਧਵਾਰ ਨੂੰ, ਹੈ ਨਾ, ਬੁੱਧਵਾਰ ਨੂੰ ਟਿੱਪੀ ਟਿੱਪ ਪੈਂਦੀ, ਇੱਥੇ ਅੱਧ ਉੱਧਕ ਪੈਂਦਾ, ਪਾ ਲਿਓ ਜੇ ਪੈਂਦਾ ਹੁੰਦਾ। ਕਹਿੰਦਾ ਮੇਰੀ ਘੜੀ ਬੁੱਧਵਾਰ ਨੂੰ ਰਾਤ 10 ਵਜੇ, ਰਾਤ ਨੂੰ 10 ਵਜੇ, ਮਤਲਬ ਆਪਾਂ ਨੂੰ ਪਤਾ ਲੱਗਣਾ ਕਿ ਹਾਂ ਰਾਤ ਦੀ ਗੱਲ ਕਰ ਰਿਹਾ, ਮਤਲਬ PM ਚੱਲ ਰਿਹਾ, ਹੈ ਨਾ। ਰਾਤ ਨੂੰ 10 ਵਜੇ ਤੋਂ 5 ਮਿੰਟ ਸਲੋ ਆ, ਮਤਲਬ 5 ਮਿੰਟ ਦੀ ਸਲੋ ਆ। ਅਤੇ ਸ਼ਨੀਵਾਰ ਨੂੰ ਸਵੇਰੇ ਦੇਖਿਆ, ਜਦੋਂ ਉਹਨੇ 10 ਵਜੇ ਸਵੇਰੇ ਦੇਖਿਆ, ਮਤਲਬ AM ਹੈ ਨਾ, 10 ਵਜੇ ਸਵੇਰੇ AM ਚੱਲਦਾ ਹੁੰਦਾ, ਹੈ ਨਾ, 10 ਵਜੇ ਸਵੇਰੇ ਦੇਖਿਆ ਤਾਂ 10 ਮਿੰਟ ਫਾਸਟ ਆ, ਮਤਲਬ ਤੇਜ਼ ਆ, ਠੀਕ ਆ। ਤਾਂ ਸਹੀ ਟਾਈਮ ਦੱਸੋ ਕਿਹੜੇ ਦਿਨ ਹੋਵੇਗਾ। ਇਹਦੇ ਵਿੱਚ ਪਤਾ ਕੀ ਕਰਨਾ ਪੈਂਦਾ, ਆਪਾਂ ਨੂੰ ਉਹ ਫਾਰਮੂਲੇ 'ਚ ਪੁੱਟ ਕਰਨ ਲਈ ਪਹਿਲਾਂ ਆਪਾਂ ਨੂੰ ਕੀ ਚਾਹੀਦਾ, ਟੋਟਲ ਘੰਟੇ, ਕਿ ਟੋਟਲ ਘੰਟੇ ਕਿੰਨਿਆਂ ਦਾ ਫਰਕ ਪਿਆ, ਹੈ ਨਾ, ਮਤਲਬ ਟੋਟਲ ਘੰਟੇ ਉਹ ਆਪਾਂ ਕਿਵੇਂ ਕੱਢਾਂਗੇ। ਕੀ ਲਿਖਿਆ ਹੋਇਆ ਨੇ, ਬੁੱਧਵਾਰ, ਉਰੇ ਲਿਖ ਲਓ ਬੁੱਧਵਾਰ, ਬੁੱਧਵਾਰ, ਠੀਕ ਆ। ਬੁੱਧਵਾਰ ਦੇ ਕਿੰਨੇ ਵਜੇ ਹੋਏ ਨੇ, ਇਹ 10 ਵਜੇ ਹੋਏ ਨੇ, 10 PM ਹੈ ਨਾ, PM ਹੈ ਨਾ ਦੋਸਤੋ, ਕਿਉਂਕਿ ਉਹ ਹੈ ਨਾ ਰਾਤ ਦੀ ਗੱਲ ਕਰ ਰਿਹਾ, ਰਾਤ ਨੂੰ 10 ਵਜੇ ਤੁਹਾਨੂੰ ਪਤਾ PM ਹੁੰਦਾ ਨਾ, ਤੂੰ ਮੁੰਡੇ ਨੂੰ ਖੁੱਲ੍ਹਾ ਜਿਹਾ ਲਿਖ ਲੈਣਾ, 10 PM ਬੁੱਧਵਾਰ, ਅਤੇ ਕਿੰਨੇ ਮਿੰਟ ਸਲੋ ਫਾਸਟ ਆ, ਸਲੋ ਕਿੰਨੀ ਆ, 5 ਮਿੰਟ, 5 ਮਿੰਟ ਲਿਖ ਲਓ, ਮਿੰਟ ਸਲੋ ਐਂ ਪਾ ਲਓ, ਠੀਕ ਆ। ਅਤੇ ਹਾਂ ਵੀ ਅਗਲਾ ਟਾਈਮ ਕੀ ਆ, ਸ਼ਨੀਵਾਰ, ਹੈ ਨਾ, ਕਿੰਨਾ, 10 ਵਜੇ, 10 ਵਜੇ ਸਵੇਰ ਦੇ ਨਾ, ਹਾਂ ਸਵੇਰ ਦੇ, ਉਰੇ ਪਊਗਾ PM, ਠੀਕ ਆ ਦੋਸਤੋ, PM, ਅਤੇ ਕੀ ਆ, ਸ਼ਨੀਵਾਰ, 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 ਠੀਕ ਆ ਜੀ। ਅਤੇ ਸ਼ਨੀਵਾਰ ਆ, ਅਤੇ ਕਿੰਨੀ ਆ, 10 ਮਿੰਟ ਫਾਸਟ, ਹੈ ਨਾ, ਹੁਣ ਉਰੇ ਫਾਸਟ ਪਾ ਲਓ, ਠੀਕ ਆ, ਫਾਸਟ ਪਾ ਲਓ, ਠੀਕ ਆ। ਅਤੇ ਹੁਣ ਦੇਖੋ ਦੋਸਤੋ ਕਿ ਇਹਨੇ ਬੁੱਧਵਾਰ ਤੋਂ ਸ਼ਨੀਵਾਰ ਆਉਣ ਤੱਕ ਕਿੰਨੇ ਘੰਟੇ ਦਾ ਟਾਈਮ, ਮਤਲਬ ਕਿੰਨੇ ਘੰਟੇ ਨੇ ਕਵਰ ਕਰੇ ਨੇ, ਉਹ ਆਪਾਂ ਨੂੰ ਕੱਢਣੇ ਪੈਣਗੇ। ਹੁਣ ਤੁਸੀਂ ਇੱਕ ਗੱਲ ਨੋਟ ਕਰੋ, ਦੇਖੋ, ਬੁੱਧਵਾਰ ਆ ਨਾ, ਬੁੱਧਵਾਰ ਤੋਂ ਇਹ ਵੀਰਵਾਰ ਨੂੰ ਆਊਗਾ, ਬੁੱਧਵਾਰ ਤੋਂ ਅੱਗੇ ਵੱਧ ਕੇ ਆਉਂਦਾ ਵੀਰਵਾਰ, ਹੈ ਨਾ, ਮਤਲਬ 24 ਘੰਟੇ ਪੂਰੇ ਕਰਕੇ ਆਊਗਾ, ਹੈ ਨਾ। ਬੁੱਧ ਮਤਲਬ ਮੈਂ ਤੁਹਾਨੂੰ ਦੱਸਦਾ, ਉਰੇ ਆ ਗਿਆ ਬੁੱਧਵਾਰ ਆ, ਉਹ ਬੁੱਧਵਾਰ ਆ, ਮਤਲਬ ਉਰੇ ਪਾ ਲੈਣਾ ਵੈਡਨਸ ਨਹੀਂ ਉਹਨਾਂ ਨਾ, ਵੈਡਨਸ ਡੇ ਪਾ ਲਿਆ, ਠੀਕ ਆ, ਵੈਡਨਸ ਡੇ ਆ, ਬੁੱਧਵਾਰ ਆ, ਬੁੱਧਵਾਰ ਤੋਂ ਇਹ ਆ ਗਿਆ ਵੀਰਵਾਰ, ਠੀਕ ਆ। ਵੀਰਵਾਰ ਤੋਂ ਫਿਰ 24 ਘੰਟੇ ਆਊਗਾ, 24 ਘੰਟੇ ਫਿਰ ਕੱਢੇ, ਫਿਰ ਕੀ ਆ ਗਿਆ, ਸ਼ੁੱਕਰਵਾਰ, ਠੀਕ ਆ, ਸ਼ੁੱਕਰਵਾਰ। ਆਪਾਂ ਨੂੰ ਪਤਾ ਲੱਗ ਗਿਆ ਕਿ ਹਾਂ ਵੀ 48 ਘੰਟੇ ਤਾਂ ਹੋ ਗਏ, ਠੀਕ ਆ, ਸ਼ੁੱਕਰਵਾਰ ਹੋ ਗਿਆ। ਲੈ ਵੀ ਆਪਾਂ ਉਰੇ ਪਾ ਲੈਂਦੇ ਵਿੱਚ ਆਪਾਂ ਕਿ ਹਾਂ ਵੀ ਸ਼ੁੱਕਰਵਾਰ ਹੋ ਗਿਆ, 10 PM, ਇਹ ਉਰੇ ਸ਼ੁੱਕਰਵਾਰ ਆਪਣੇ ਤਾਂ ਕੱਢਣੀ ਆ, ਟਾਈਮ ਕੱਢਣਾ। ਮੈਂ ਤੁਹਾਨੂੰ ਸ਼ੋਰਟ ਉਹ ਦੱਸ ਰਿਹਾ ਕੰਮ ਕਿ ਹਾਂ ਤੁਸੀਂ ਕਨਫਿਊਜ਼ ਨਾ ਹੋਇਓ, ਸ਼ੁੱਕਰਵਾਰ ਨੂੰ ਮਤਲਬ ਆਪਣੇ ਉਰੇ ਉਹਨੇ 48 ਘੰਟੇ ਕਵਰ ਕਰ ਲਿਆ ਨਾ, ਠੀਕ ਆ। ਅਤੇ ਹੁਣ ਆਪਾਂ ਆਹ ਘੰਟੇ ਤੋਂ ਕਵਰ ਕਰਨ ਦੇ ਕਿੰਨੇ ਰਹਿ ਗਏ, ਸ਼ੁੱਕਰਵਾਰ ਤੋਂ ਬਾਅਦ ਸ਼ਨੀਵਾਰ, ਇੱਧਰ ਕਿੰਨਾ PM, ਅਤੇ ਇੱਧਰ ਹੈਗਾ AM। ਹਾਂ ਵੀ ਜੇ ਆਪਾਂ ਇਹ 'ਚ ਹੁਣ ਤੁਹਾਨੂੰ ਪਤਾ ਕਿ ਇੱਧਰ ਜੇ PM ਆ, AM ਤਾਂ ਜਾਣ ਲਈ 12 ਜੁੜਨਗੇ, 12 ਜੁੜਨਗੇ ਨਾ ਦੋਸਤੋ। ਆਹ ਦੇਖੋ, ਆਹ ਤਾਂ ਆਪਣੇ ਹੁਣ ਤੁਹਾਨੂੰ ਦੁਬਾਰਾ ਸਮਝਾਉਂਦਾ, ਤੁਸੀਂ ਕਨਫਿਊਜ਼ ਨਾ ਆਏ ਦੋਸਤੋ। ਜੇ ਤੁਸੀਂ ਕਨਫਿਊਜ਼ ਹੋਗੇ ਮੈਨੂੰ ਪਤਾ, ਤੁਹਾਨੂੰ ਪੱਲੇ ਨਹੀਂ ਪੈਣਾ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਫੇਰ ਦਿਖਾਉਂਦਾ, ਦੇਖੋ, ਆਹ ਵੀ ਲਾਈਨ ਮੈਂ ਤੁਹਾਡੇ ਲਈ ਦੁਬਾਰਾ ਹੀ ਲਿਖਦਾ, ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਲਈ ਸਾਰੀ ਲਿਖਣਾ ਪੈ ਜੀ, ਪਰ ਮੈਂ ਤੁਹਾਨੂੰ ਲਿਖੂੰਗਾ। ਆਹ ਦੋਸਤੋ, ਮੈਂ ਤੁਹਾਨੂੰ ਨਾ ਸ਼ੋਰਟ ਟ੍ਰਿਕ ਦੱਸੀ ਆ ਮਾੜੀ ਜੀ, ਜੇ ਤੁਸੀਂ ਹਾਂ ਅਸੀਂ ਦਿਨਾਂ 'ਚ ਕੱਢ ਲਉਂਗੇ, ਹਾਂ ਜੇ ਦਿਮਾਗ 'ਚ ਕੱਢ ਲਉਂਗੇ, ਹਾਂ ਵੀ ਬੁੱਧਵਾਰ, ਬੁੱਧਵਾਰ ਤੋਂ 24 ਘੰਟੇ ਬਣਾਂਗੇ, ਹਾਂ ਵੀ ਵੀਰਵਾਰ ਆ ਜੂ, ਵੀਰਵਾਰ 'ਚ 24 ਘੰਟੇ ਜੋੜਾਂਗੇ, ਆਜੂਗਾ ਸ਼ੁੱਕਰਵਾਰ, ਹਾਂ ਵੀ 48 ਘੰਟੇ ਸਾਨੂੰ ਜੋੜ ਲਿਆ। ਅੱਗੇ ਹੋਰ ਜੇ ਅਸੀਂ 24 ਜੋੜਤੇ ਉਹ ਤਾਂ ਵਗ ਜੂ, ਕਿਤੇ ਅੱਗੇ ਵਗ ਜੂਗਾ, ਮਤਲਬ PM 'ਤੇ ਆਜੂਗਾ, ਪਰ ਆਪਾਂ ਨੂੰ ਚਾਹੀਦਾ AM, ਤਾਂ ਆਪਾਂ 12 ਘੰਟੇ ਘਟਾ ਦਾਂਗੇ ਨਾ ਦੋਸਤੋ, 12 ਘੰਟੇ ਘਟਾ ਦਾਂਗੇ, ਕਿੰਨੇ ਹੋ ਗਏ, ਆਹ ਹੋ ਗਏ 60 ਘੰਟੇ, ਹਾਂ 60 ਘੰਟੇ ਹੋ ਗਏ, 60 ਘੰਟੇ ਹੋ ਗਏ ਆਪਣੇ ਲਈ, ਟੋਟਲ ਘੰਟੇ ਨਿਕਲ ਕੇ ਆ ਗਏ। ਫਾਰਮੂਲਾ ਕੀ ਦੀ, ਬਸ ਉਹ 'ਚ ਪੁੱਟ ਕਰ ਦਿਓ, ਫਾਰਮੂਲਾ ਕੀ ਦੀ, ਟੋਟਲ ਘੰਟੇ ਗੁਣਾ, ਮੈਂ ਤੁਹਾਨੂੰ ਕਿਹਾ ਸੀ ਹਮੇਸ਼ਾ ਸਲੋ ਨਾਲ ਹੋਊਗੀ, ਅਤੇ ਨੀਚੇ ਕੀ ਸੀਗਾ, ਫਾਸਟ ਪਲੱਸ ਸਲੋ, ਮਤਲਬ ਫਾਸਟ ਪਲੱਸ ਕਿੰਨੇ ਫਾਸਟ ਹੋ ਰਹੀ ਆ, ਕਿੰਨੇ ਸਲੋ ਹੋ ਰਹੀ ਆ, ਬਸ ਇਹ 'ਚ ਪੁੱਟ ਕਰ ਦਿਓ ਕਿ 60 ਮਿੰਟ ਆਪਣਾ, 60 ਘੰਟੇ ਆਪਣਾ ਟੋਟਲ ਟਾਈਮ ਆ ਗਿਆ, ਹੈ ਨਾ। ਗੁਣਾ ਸਲੋ ਕਿੰਨੀ ਹੋ ਰਹੀ ਆ, 5 ਮਿੰਟ, ਉਰੇ 5 ਪਾ ਲਿਆ,
ਤੇ ਹਨਾ ਆਹਾ ਤੇ ਆਪਾਂ ਨੀਚੇ ਗਿਣ ਲਾ ਫਾਸਟ ਪਲੱਸ ਸਲੋ, ਫਾਸਟ ਕਿੰਨੀ ਹੋ ਰਹੀ ਆ 5 ਨਾ, ਫਾਸਟ ਹੋ ਰਹੀ ਆ 10, 10 ਪਲੱਸ ਸਲੋ ਕਿੰਨੀ ਹੋ ਰਹੀ ਆ 5, ਲੋ ਇਹਨੂੰ ਕੱਟ ਦਿਓ ਹੁਣ 60, 6 6 ਇਹਨੂੰ ਆਪਾਂ ਇਹੀ ਲਿਖ ਲੈਂਦੇ ਹਾਂ, ਆਪਾਂ ਨੀਚੇ ਨਾਲ ਕੱਟਾਂਗੇ, ਇਹ ਕਿੰਨਾ ਬਣ ਗਿਆ 15, 15 ਏਕਮ 15, 15 ਚੌਕੇ 60, 4 5 20, 20 ਆ ਗਿਆ, 20 ਘੰਟੇ ਆ ਗਿਆ ਦੋਸਤੋ, 20 ਘੰਟਿਆਂ ਨੂੰ ਜਿਹੜੂ ਇਹਨੂੰ ਪਹਿਲੇ ਵਾਲੇ ਟਾਈਮ 'ਚ ਬੁੱਧਵਾਰ 'ਚ ਜੋੜ ਦਿਓ, ਪਹਿਲੇ ਵਾਲੇ ਟਾਈਮ 'ਚ 20 ਘੰਟੇ ਜੋੜ ਦਿਓ, ਬਸ ਆਹ ਕੰਮ ਤੀ ਲੈ ਮੈਂ ਇਹਨੂੰ ਜੋੜਦਾ ਉਰੇ, ਆ ਲੈ ਇਹ ਇਹ ਚੀਜ਼ ਜੋੜ ਦਿੰਦਾ, ਇਹ ਚੀਜ਼ ਜੋੜ ਦਿੰਦੇ ਆਪਾਂ ਅਤੇ ਆਪਾਂ ਨੂੰ ਇਹ ਸਾਰਾ ਕਲੀਅਰ ਹੋ ਜੂਗਾ, ਠੀਕ ਆ ਦੋਸਤੋ। ਆਹ ਦੇਖੋ ਹੁਣ 20 ਘੰਟੇ ਨਿਕਲ ਕੇ ਆਏ ਨਾ, 20 ਘੰਟੇ ਨਿਕਲ ਕੇ ਆ ਗਿਆ ਆਪਣਾ ਸਹੀ ਟਾਈਮ, ਆਹ 20 ਘੰਟੇ ਆਪਾਂ ਨੂੰ ਇਹ 'ਚ ਜੋੜ ਦੇਣ। ਹਾਂ ਵੀ ਜਦੋਂ ਆਪਾਂ ਇਹ 'ਚ 20 ਇਹ 'ਚ 20 ਘੰਟੇ ਜੋੜਾਂਗੇ ਆਪਾਂ, ਜੇ 20 ਘੰਟੇ ਜੋੜਾਂਗੇ ਆਪਾਂ ਤਾਂ ਇਹ ਕਿੰਨੇ ਜੁੜਨਗੇ, 20 ਇਹ ਬਣ ਗਏ 30, 30 ਬਣ ਗਏ ਇੱਕ ਤਰ੍ਹਾਂ ਦੇ, ਮਤਲਬ ਇਹ ਐਵੇਂ ਚੱਲ ਰਿਹਾ, 30 ਬਣ ਕੇ, ਹਾਂ ਵੀ ਇਹ 'ਚ ਆਪਾਂ 30 ਬਣਾ ਲਈ, ਇਹਨੂੰ ਆਪਾਂ 24 ਘੰਟੇ ਆਪਾਂ ਅੱਗੇ ਲੈ ਜਾਂਦੇ ਹਾਂ, 24 ਘੰਟੇ ਜਦੋਂ ਅੱਗੇ ਲੈਣਗੇ ਵੀਰਵਾਰ ਦੇ, ਵੀਰਵਾਰ ਦੇ ਇਹਨੇ ਬਜਾ ਦੇਣੇ 10 PM, ਠੀਕ ਆ। ਅਤੇ ਹੁਣ ਕਿੰਨੇ ਰਹਿ ਗਏ ਆਪਣੇ, 24 ਤਾਂ ਆਪਣੇ ਕਵਰ ਹੋ ਗਏ, ਰਹਿ ਗਏ 6, ਜੇ ਆਪਾਂ 6 ਜੋੜਤੇ ਹੈ ਨਾ, ਇਹ 'ਚ 10 'ਚ ਆਪਾਂ ਨੇ 6 ਜੋੜਤੇ, ਕਿੰਨੇ ਬਣ ਜੂਗਾ ਜਦੋਂ ਆਪਾਂ 10 'ਚ 6 ਜੋੜਤੇ ਦੋਸਤੋ, ਜਿਵੇਂ 20 ਘੰਟੇ ਦੇ। ਦੋਸਤੋ ਦੇਖੋ ਮੇਰੀ ਗੱਲ ਧਿਆਨ ਹੋਰ, ਆਪਣੇ 20 ਘੰਟੇ ਆਪਾਂ ਮੈਨੂੰ ਲੱਗਦਾ ਮੈਨੇ ਗਲਤ ਲੈ ਲਿਆ ਇਹ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆਪਣੇ 20 ਘੰਟੇ ਜੋੜਨੇ ਹੈ ਨਾ, ਮੈਂ 24 ਘੰਟੇ ਲੈ ਗਏ ਨਾ, ਹਾਂ ਜੇ ਆਪਾਂ 'ਚ 24 ਘੰਟੇ ਜੋੜ ਦਾਂਗੇ, ਹਾਂ ਆਪਣਾ ਕਿੰਨਾ ਬਣ ਕੇ ਆਜੂ, ਆਪਣਾ ਬਣ ਕੇ ਆਜੂ 10 PM ਹੈ ਨਾ, PM, ਅਤੇ ਕਿੰਨੇ ਵੱਧ ਗਿਆ, ਮਤਲਬ 24 'ਚੋਂ 4 ਵੱਧ ਗਿਆ, ਇਹ 'ਚੋਂ ਜੇ ਆਪਾਂ 4 ਮਾਈਨਸ ਕਰਾਂਗੇ, 4 ਮਾਈਨਸ ਕਰਾਂਗੇ 6 ਆਜੂ ਹੈ ਨਾ, 6 ਹੈ ਨਾ, 6 6 ਨੂੰ ਕੀ ਆ 20 ਵਾਰ, ਹਾਂ ਵੀ ਸਾਨੂੰ ਪਤਾ ਲੱਗ ਗਿਆ ਕਿ ਹਾਂ ਵੀ 6 ਹੈ ਨਾ, ਇਹ 'ਚ 10 ਆ, 6 PM ਵੀਰਵਾਰ, ਵੀਰਵਾਰ ਉਹਦਾ ਟਾਈਮ ਹੋਊਗਾ ਸਹੀ, ਠੀਕ ਆ ਦੋਸਤੋ। ਕਨਫਿਊਜ਼ਨ ਆ ਦੋਸਤੋ, ਮੈਂ ਦੁਬਾਰਾ ਦੁਬਾਰਾ ਕਲੀਅਰ ਕਰਾ ਦਿੰਦਾ ਇਹ ਕੁਸ਼ਚਨ ਨੂੰ, ਮੈਂ ਦੁਬਾਰਾ ਰਿਪੀਟ ਕਰਾ ਦਿੰਦਾ ਤੁਹਾਡੇ ਲਈ ਦੋਸਤੋ, ਕੋਈ ਚੱਕਰ ਨਹੀਂ, ਆਪਾਂ ਦੁਬਾਰਾ ਕੋਈ ਨਹੀਂ ਉਹਦੀ ਇੰਨੀ ਟੈਨਸ਼ਨ ਨਹੀਂ ਹੈਗੀ ਦੋਸਤੋ। ਪਹਿਲਾਂ ਕੀ ਕਰਨਾ ਤੁਹਾਨੂੰ, ਪਹਿਲਾਂ ਕੀ ਕਰਨਾ, ਪਹਿਲਾਂ ਲਿਖ ਲੈਣਾ 10 ਵੱਜ ਕੇ ਆਪਣਾ ਲਿਖ ਲੈਣਾ ਕਿ ਹਾਂ ਵੀ ਇਹ ਕਿੰਨਾ ਹੁੰਦਾ, 10 PM ਹੈ, 10 PM ਕਿੰਨਾ, ਬੁੱਧਵਾਰ, ਬੁੱਧਵਾਰ ਠੀਕ ਆ, ਬੁੱਧਵਾਰ, ਬੁੱਧਵਾਰ ਲਿਖ ਲਿਆ, ਅਤੇ ਕਿੰਨੇ ਮਿੰਟ ਹੋ ਰਹੇ ਆ, 5 ਮਿੰਟ, 5 ਮਿੰਟ ਸਲੋ ਹੋ ਰਹੀ ਆ, ਠੀਕ ਆ, ਆਹ ਲਿਖ ਲਿਆ। ਫਿਰ ਕੀ ਲਿਖ ਰਿਹਾ, ਫਿਰ ਕਹਿੰਦਾ 10 ਕਿੰਨੇ ਸਵੇਰ ਦੇ, 10 AM ਨਾ, AM ਠੀਕ ਆ, AM ਕੀ ਦੇਣਾ ਆਪਣਾ ਦਿੱਤਾ, ਸ਼ਨੀਵਾਰ ਹੈ ਨਾ, ਸ਼ਨੀਵਾਰ, ਠੀਕ ਆ ਦੋਸਤੋ। ਦੇਖੋ ਕਿੰਨੇ ਮਿੰਟ ਹੋ ਰਹੇ, 10 ਮਿੰਟ ਹੋ ਰਹੀ ਆ, ਫਾਸਟ ਹੈ ਨਾ, ਫਾਸਟ ਹੋ ਰਹੀ ਆ, ਠੀਕ ਆ, ਫਾਸਟ ਲਿਖ ਲਿਆ। ਹੁਣ ਆਪਣੇ ਇਹ 'ਚੋਂ ਟਾਈਮ ਟਾਈਮ ਦੇਖਣਾ ਕਿ ਕਿੰਨਾ ਟਾਈਮ ਉਹ ਕਵਰ ਕਰਿਆ ਆ, ਮਤਲਬ ਕਿੰਨਾ ਟਾਈਮ ਉਹਨੇ ਕਵਰ ਕਰਿਆ, ਅਤੇ ਉਹਦੇ ਲਈ ਆਪਾਂ ਜੇ ਆਪਾਂ ਦਿਮਾਗ ਲਾਏ, ਬਸ ਦਿਮਾਗ ਲਾਉਣਾ, ਜਿਹਨੇ ਹੋਰ ਤਰੀਕੇ ਨਾਲ ਦਿਮਾਗ ਲਾ ਲਿਆ ਉਹ ਉਵੇਂ ਲਾ ਲੂ, ਜਿਹੜੇ ਜਿਹੜੇ ਮੇਰੇ ਨਾਲ ਤਰੀਕੇ ਨਾਲ ਦਿਮਾਗ ਲਾ ਲਿਆ ਉਹ ਵੀ ਸੈੱਟ ਆ। ਮੈਂ ਕੀ ਕਰਦਾ, ਮੈਂ ਹਮੇਸ਼ਾ ਐਂ ਕਰਦਾ ਹੁੰਦਾ, ਦੇਖੋ ਆਪਣੇ ਆਪਾਂ ਨੂੰ ਪਤਾ ਵੀ ਹਾਂ ਵੀ ਜੇ ਆਪਾਂ 48 ਘੰਟੇ ਜੋੜਾਂਗੇ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤਾਂ ਇਹਨੇ ਕਵਰ ਕਰ ਜਾਂਦਾ, ਸ਼ੁੱਕਰਵਾਰ ਇਹਨੇ ਕਵਰ ਕਰਿਆ ਹੁੰਦਾ, ਇਹਨੂੰ ਲੋੜ ਨਹੀਂ ਹਲੇ ਆਪਾਂ, ਸ਼ੁੱਕਰਵਾਰ ਇਹਨੇ ਆਪਣਾ ਕਵਰ ਕਰਿਆ ਹੁੰਦਾ। ਉਸ ਤੋਂ ਬਾਅਦ ਦੇਖੋ ਦੋਸਤੋ, ਸ਼ੁੱਕਰਵਾਰ ਜਦੋਂ ਇਹਨੇ ਕਵਰ ਕਰ ਲਿਆ ਤਾਂ ਪਿੱਛੇ ਕੀ ਰਹਿ ਗਿਆ, ਹਾਂ ਵੀ ਇਹ ਆ ਰਿਹਾ AM, ਮਤਲਬ ਉਰੇ ਆਪਣੇ ਉਹਨੇ 48 ਘੰਟੇ ਕਵਰ ਕਰਿਆ ਜੀ, ਤਾਂ 12 ਘੰਟੇ ਹੋਰ ਕਵਰ ਕਰੂਗੀ, ਤਾਂ ਇਹ AM ਹੋ ਜੂਗਾ। ਆਪਾਂ ਨੂੰ ਪਤਾ ਕਿ ਆਪਣੇ ਟੋਟਲ ਘੰਟੇ ਕਿੰਨੇ ਆ ਗਏ, 60 ਘੰਟੇ ਆਪਣੇ ਟੋਟਲ ਆ ਗਏ, ਠੀਕ ਆ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਹਾਂ ਲਓ 60 ਘੰਟੇ ਆਪਣੇ ਟੋਟਲ ਆ ਗਏ, ਬਸ ਉਹੀ ਫਾਰਮੂਲੇ 'ਚ ਪੁੱਟ ਕਰਦੇ, ਹਾਂ ਵੀ 60 ਗੁਣਾ, ਕਿ ਸਰ ਨੇ ਕਹਿਤੀ ਕਿ ਸਲੋ ਟਾਈਮ ਨਾਲ ਗੁਣਾ ਕਰਨੀਆਂ 5, ਅਤੇ ਹਾਂ ਵੀ ਨੀਚੇ ਕੀਤੀ ਗਾ ਫਾਸਟ ਪਲੱਸ, ਫਾਸਟ ਪਲੱਸ ਸਲੋ ਕਰਨਾ 15, 15 ਏਕਮ 15 ਚੌਕੇ 60, 4 5 20 ਘੰਟੇ ਨੇ ਜਿਹੜੇ, 20 ਘੰਟੇ ਨੂੰ ਆਪਾਂ ਬੁੱਧਵਾਰ 'ਚ, ਬੁੱਧਵਾਰ ਦੇ ਪਹਿਲੇ ਟਾਈਮ 'ਚ ਜੋੜ ਦੇਣਾ, 20 ਘੰਟੇ ਨੂੰ ਆਪਾਂ ਬੁੱਧਵਾਰ ਦੇ ਪਹਿਲੇ ਟਾਈਮ 'ਚ ਜੋੜ ਦੇਣਾ, ਬਸ ਇਹ 'ਚ ਆਪਣੇ ਬੁੱਧਵਾਰ 'ਚ ਜਿਹੜਾ ਪਹਿਲੇ ਘੰਟੇ ਦੇ ਮਤਲਬ 20 ਘੰਟੇ ਆਪਣੇ ਨਿਕਲਣੇ ਉਹ ਫਿਰ ਜੋੜ ਦੇਣਾ। ਹਾਂ ਜਦੋਂ ਆਪਾਂ ਇਹ 'ਚ 20 ਜੋੜੂੰਗਾ, ਜਦੋਂ ਮੈਂ ਇਹ 'ਚ 20 ਜੋੜੂੰਗਾ, ਪਹਿਲਾਂ ਤਾਂ ਦੇਖੋ ਜੇ ਆਪਾਂ ਇਹ 'ਚ ਸਿੱਧਾ 24 ਜੋੜ ਦੀਏ, ਆਪਾਂ 24 ਜੋੜ ਦਿੰਦੇ ਹਾਂ, ਹਾਂ ਆਪਾਂ ਨੂੰ ਪਤਾ ਕਿ ਹਾਂ 10 PM 10 PM ਬੁੱਧਵਾਰ ਬਣ ਜੂਗਾ ਨਾ, ਬੁੱਧਵਾਰ ਬਣ ਜੂਗਾ। ਪਰ ਆਪਾਂ ਨੇ ਕੀ ਕਰਨਾ ਕਿ ਆਪਣੇ ਜੋੜਨਾ ਵੀ, ਮਤਲਬ ਆਪਾਂ 4 ਘੰਟੇ ਆਪਾਂ ਵੱਧ ਲਿਆਏ, ਪਰ ਆਪਾਂ 4 ਘੰਟੇ ਪਿੱਛੇ ਵੱਗ ਜਾਂਦੇ, 4 ਘੰਟੇ ਪਿੱਛੇ ਵੱਗ ਜਾਂਗੇ, 4 PM ਕੀ ਦਿਨ ਬਣ ਜੂ, 24 ਘੰਟੇ ਵਾਲੇ ਵੀਰਵਾਰ ਆ ਗਿਆ ਤੇ ਨਾ, ਵੀਰਵਾਰ ਆ ਗਿਆ ਤੀ, ਹਾਂ ਵੀ 6 ਘੰਟੇ ਵੀਰਵਾਰ ਨੂੰ ਇਹ ਆਪਣਾ ਸਹੀ ਟਾਈਮ ਦਿਖਾਊਗੀ ਦੋਸਤੋ, ਆਹ ਗੱਲ ਤੀ, ਠੀਕ ਆ ਦੋਸਤੋ। ਕਿੱਦਾਂ ਲੱਗਿਆ ਦੋਸਤੋ, ਮੈਂ ਹੁਣ ਇੱਕ ਨੈਕਸਟ ਕੁਸ਼ਚਨ ਲਿਆ ਕੇ ਆਉਣਾ, ਉਹ 'ਚ ਆਪਣਾ ਸਾਰਾ ਕੁਛ ਕਲੀਅਰ ਹੋ ਜੂ, ਠੀਕ ਆ ਦੋਸਤੋ। ਨੈਕਸਟ ਕੁਸ਼ਚਨ ਲਿਆਉਣਾ ਮੈਂ, ਲਓ ਵੀ ਦੋਸਤੋ ਆਹ ਨੈਕਸਟ ਕੁਸ਼ਚਨ ਆ, ਉਹਦੇ ਨਾਲ ਦੇ ਜਮੀ ਸੇਮ, ਦੇਖੋ ਉਹਨੂੰ ਉਹਦੇ ਨਾਲ ਦੀ ਕੱਢਣਾ, ਦੇਖੋ ਦੋਸਤੋ ਇਹਨੂੰ ਮੈਂ ਕੱਢ ਕੇ ਦਿਖਾਉਣਾ, ਦੇਖੋ ਦੇਖੋ ਪਹਿਲਾਂ ਆਪਣੇ ਦੇਖ ਗਿਆ, ਹੁਣ ਉਹਨੇ ਦੁਪਹਿਰੇ ਦਿੱਤਾ 2 ਵਜੇ, ਠੀਕ ਆ, ਹਾਂ ਵੀ ਸੋਮਵਾਰ ਦੇਖ ਕੇ ਆਪਣੇ ਕੀ ਲਿਖਣਾ, 2 PM, ਕਿਉਂਕਿ ਦੁਪਹਿਰੇ PM ਹੁੰਦਾ ਨਾ, 2 PM ਸੋਮਵਾਰ, ਠੀਕ ਆ, ਸੋਮਵਾਰ ਆਪਣੇ ਪਾ ਲਿਆ, ਹਾਂ ਵੀ 3 ਮਿੰਟ ਕੀ ਹੋ ਰਹੀ ਆ, 3 ਮਿੰਟ ਸਲੋ ਹੋ ਰਹੀ ਆ, ਠੀਕ ਆ, 3 ਮਿੰਟ ਸਲੋ ਹੋ ਰਹੀ ਆ, 3 ਮਿੰਟ ਸਲੋ ਹੋ ਰਹੀ ਆ, ਇੱਥੇ 5 ਮਿੰਟ ਫਾਸਟ ਹੋ ਰਹੀ ਆ, ਠੀਕ ਆ, 3 ਮਿੰਟ ਸਲੋ ਹੋ ਰਹੀ ਆ, ਅਤੇ ਨੈਕਸਟ ਟਾਈਮ ਕੀ ਆ, ਬੁੱਧਵਾਰ, ਇਹ ਬੁੱਧਵਾਰ ਦਾ ਕੀ ਆ, 2 ਵਜੇ 2 PM ਦੁਪਹਿਰੇ ਹੈ ਨਾ, ਹਾਂ ਇਹ ਬੁੱਧਵਾਰ, ਠੀਕ ਆ, ਬੁੱਧਵਾਰ ਲਿਖ ਲਿਆ, ਠੀਕ ਆ ਜੀ। ਕਿੰਨਾ ਹੋ ਰਿਹਾ, 5 ਮਿੰਟ ਹੋ ਰਹੀ ਆ ਆਪਣੀ,
फास्ट, ठीक है फास्ट पा लिया। ठीक है हूँ अपने इस देख लेना कि किन्ने घंटे वो कवर करके आया, किन्ने कवर उन्हें कवर कर ले घंटे। हाँ भी सोमवार दो, सोमवार तो बाद क्या आता मंगलवार, मतलब 24 घंटे उन्हें कवर कर ले। मंगलवार तो बाद क्या आता वीरवार, 2 घंटे, फिर 24 घंटे कवर, किन्ने टोटल 48 घंटे बदल गया। 48 घंटे उन्हें कवर कर ले, 48 गुना फिर आप फार्मूले च पुट कर दें। सर ने कहा थी कि हाँ भी स्लो वाले नाल गुणा कर दिया ना, स्लो वाला किन्ना अपना तीन तीन, ते नीचे अपन स्लो ते फास्ट जोड़ देना, उरे दो ते तीन पंज इनू आप जोड़ देना, उरे पंज ही दीगा। एक मिनट मैं उरे गलत नहीं, ओहो मैं कि इनू ले लिया आदि, पंज ते तीन, पंज प्लस तीन करांगे दोस्तों 8 बन जूगा। 48 गुणा 3/8 बन गया, 8 5 40, 8 6 48, 6 6 18 18 घंटे आ गया अपने। ठीक है हूँ 18 घंटे पहले वाले टाइम से जो पहला टाइम दिता उस जोड़ना। ठीक है हूँ 18 च आप 18 18 च आपने जो आप 18 घंटे जो आप 2 PM जोड़ा, देखो वो किमें जोड़ा, ये अपना कट दी दोस्त सारा नोट कर लेना। हलो अपना कि आ गया 18 घंटे आ गया। ठीक है हूँ 18 घंटे अपने इस जोड़ना। ठीक है हाँ भी जो सूँ पता कि हाँ भी सर ने कहा जो आप 24 घंटे जोड़ते तो अपना 2 PM आजगा, 2 PM आजगा मंगलवार का, है ना मंगलवार का आजगा। पर अपने किन्ने जोड़ने 18, किन्ने घंटे बद जोड़ ले, किन्ने घंटे आप बद जोड़ ले 24 तो आप किन्ने घंटे 6 घंटे। हाँ आप 6 घंटे च 6 घंटे आप घटा दें। हाँ जो आप 2 चो 6 घंटे आप घटावे ना, 2 चो जो 6 घंटे घटावे कि बन जूगा, 2 चो 2 चो जो आप उड़े भी भाग जाए, 2 तो बाद 1 दो ना, 2 तो बाद 2 तो बाद क्या आता 1 1 तो बाद 12 12 तो बाद 11 11 तो बाद क्या आता 11 तो बाद आता 10 10 तो बाद आता 10 तो बाद आता 9, है ना मतलब 8 8 8 8 बज गए 8 8 AM मंगलवार आ जाओ। ठीक है हलो दोस्तों ये काम थी कर, ठीक है ये काम थी, इस ज़्यादा हो करने की लड़ नहीं दोस्तों। हाँ दोस्तों जे थोनू आज समझ लो 8 घंटे मतलब आज जो 8 PM अपने AM कढ़िया जिमें हूँ उंगलों से कढ़िया, उंगलों से जनी कढ़ना अपने यदि होर ट्रिक भी होंगी, देखो वो किमें अपने को पता ना कि जो 24 घंटे वाला किमें होंगे अपना, जिमें हूँ आ हूँ समझ लो जिमें पूछा कि आ 13 13 13 बज गए 13 बज गए तुसी की कहोगे 13 तो मतलब की समझो तुसी 1 बज गया ना, 1 बज गया ना 12 तो बाद जो आप 13 कई बार है ना अपन पता हाँ जो 14 बज गए अपन पता हाँ भी 2 बज गए। ठीक है अपन यही कहेंगे कि 2 बज गए। हाँ तो हूँ अपने मैं जो कहा थी कि हाँ भी 24 घंटे जो अपने जोड़ते है ना अपने किन्ना कढ़ा थे 18 है ना, 18 घंटे कढ़े थे ना 18 घंटे, पर अपने 18 आप 24 जो आप 18 माइनस करे आप किन्ने बद कटे 6 हूँ अपन 2 च 2 च 6 6 अपने पिछे जाना, सू पता 2 2 कदों बाद होंगे 14 14 अपन 2 कहें अपने किन्ने पिछे जाना 6 पिछे जाना, तो आप 14 6 करा तो अपना जो 8 है ना 8 आऊगा ना, देखो 8 AM आपका आंसर आजू। हाँ 8 AM मंगलवार ये गलबात है दोस्तों, होर ये कुछ नहीं करना दोस्तों, बस आही दो ट्रिक ने। बस तुम फार्मूला मैं थोड़ा एक बार नोट करा देना कि फार्मूला की होंगे दोस्तों, बस ओदल है ना फार्मूला की होंगे टोटल घंटे अपन पता कि हाँ इन्हों लिख के टोटल घंटे कट्टे पैणगे, टोटल घंटे घंटे गुणा हमेशा स्लो न स्लो टाइम जो अपने दिता ये मुझे 3 3 मिनट दिता ना वो स्लो टाइम, ठीक है स्लो टाइम बटा बटा की लगता हों अपना है ना जोड़ा फास्ट फास्ट किन्ने मिनट फास्ट प्लस स्लो, बस आ फार्मूला दोस्त यही एक फार्मूले से गट वह दूजी टाइप अपनी कवर हो जू। पहली टाइप मैं समझता पहली टाइप वाले का फार्मूला भी नोट करो कि हाँ भी 720 मिनट है ना जो गिवन गिवन टाइम दिता हो जो फास्ट स्लो गिवन टाइम है ना जो दिता हो अपन वो थले लिख लेना फास्ट स्लो जो, बस ये पहली टाइप वाले का क्वेश्चन है, ये दूजी टाइप सैकेंड टाइप वाले का फार्मूला, बस आ दो फार्मूले। ठीक है दोस्तों चलिए हूँ अगे हूँ आप देख लें को जो जमी सिंपल ने वाटर मेज वाले तो ना वाटर क्लॉक वाले हो गए है ना, तो एक वाटर कलो एक मिरर कलोक आ गए वो जमी आसान ने वो भी मैं थोड़ा करा देना। ठीक है दोस्तों हूँ वो करते हैं आप लो भी दोस्तों आप पहला मिरर कलोक देख लेना। ठीक है दोस्तों इस तो बस ट्रिक काम करने हैं, बस दो चीज़ा थोड़े नोट करने हैं दोस्तों वो ही चल पू अपना काम, इस अपने ज़्यादा अपन कंजर खलेज मैंने पैन की लड़ नहीं मतलब ये अपने ज़्यादा उलझने की लड़ नहीं, इस सिंपल जी सीधी जी गल हों जमी ये तो वादू के नंबर ने दोस्तों जोड़ा मिरर कलोक हो गया तो वाटर कलोक ये तो वादू के नंबर ने, बस उन्होंने यही है बस रूंगा टाइप आई एक तरह की। ठीक है दोस्तों इस की करना हों जो हाँ भी जो अपन जो आप टाइम दे रखा तो अपन कर देना इन 11 11 60 चो मिनट्स जो आप टाइम दे रखा। हाँ जो आप दूजा टाइम दे रखा जिमें हूँ मैं थोड़ा दस दी हाँ जो आप 14 14 14:30 दे रखा तो इनू की करना, इनू करना 23 वटा 60 23 23 23 मिनट 60 चो मतलब 23 घंटे 60 मिनट चो अपन इन्हें माइनस कर देना, 23 23 मिनट 60 सैकेंड चो अपने माइनस कर देना। ठीक है दोस्तों आ काम है यदा कोई ये चो वो नहीं है, देखो आप हूँ ये अपन की रखा 2 घंटे 48 मिनट आ मिनट ने। ठीक है दोस्तों आ मिनट ने अपन की रखा 2 2 48 दे रखा, हाँ भी 2 48 सर ने कहता कि आ छोटे वाले चो क्योंकि सिंपल टाइम ने ना सिंपल टाइम ने तो इस कर देना ना जेड़ा आह, तो एक गल होर समझ लो दोस्तों ये हमेशा 2 आंसर आवगे ये आह वाले क्वेश्चन के 2 आंसर आवगे हमेशा
ਉਹ ਮੈਂ ਤੁਹਾਨੂੰ ਦੱਸੂੰਗਾ ਕਿਵੇਂ ਆਉਣਗੇ। ਇਹਦੇ ਤਾਂ ਇੱਕੋ ਹੀ ਆਊਗਾ, ਜਦੋਂ ਜਿਹੜੇ ਆਹ ਟਾਈਮ ਆ ਨਾ, ਇਹ ਟਾਈਮ ਆ, ਜਦੋਂ ਆਪਾਂ ਇਹ 'ਚ ਘਟਾਵਾਂਗੇ ਨਾ ਤਾਂ ਆਪਣੇ ਲਈ ਦੋ ਆਂਸਰ ਆਉਣਗੇ, ਠੀਕ ਆ। ਜੇ ਇਹ 'ਚੋਂ ਘਟਾਵਾਂ ਮਤਲਬ ਆਹ 'ਚ ਆਹ ਵਾਲੀ ਨੂੰ ਘਟਾਵਾਂਗੇ ਇਹ 'ਚੋਂ, ਫਿਰ ਦੋ ਆਂਸਰ ਆਉਣਗੇ। ਜੇ ਇਹ ਸਿੰਪਲ ਆਪਣਾ ਸਿੰਪਲ ਟਾਈਮ ਆ, ਮਤਲਬ ਆਹ ਘੜੀ ਵਾਲਾ ਜਿਹੜਾ ਟਾਈਮ ਪੀਸ ਵਾਲਾ ਟਾਈਮ ਆ, ਜਿਹੜਾ ਆਪਣੇ ਘਰ ਵਾਲੇ ਕਲੋਕ ਨਹੀਂ ਹੁੰਦਾ 12 ਘੰਟੇ ਦਾ ਹੁੰਦਾ ਜੋ, ਉਹ ਵਾਲਾ ਟਾਈਮ ਆ। ਆਹ ਦੂਜਾ ਟਾਈਮ ਆ, ਕਈ ਵਾਰ ਘੜੀ 'ਚ ਨਹੀਂ ਆਉਂਦਾ ਆਪਣੇ ਕਿ ਚੋ ਆਪਣੇ 14 ਵੱਜ ਗਏ, ਇੰਨੇ ਮਿੰਟ ਹੋ ਗਏ, 14 ਵੱਜ ਗਏ, ਮਤਲਬ ਸਾਢੇ ਦੋ ਦੋ ਸਾਢੇ ਹਾਂ 2:30 ਵੱਜ ਗਏ ਆਪਾਂ ਸਮਝ ਲੈਣੇ। ਦੇਖ ਹੁਣ ਪਹਿਲਾਂ 2:48 ਦਾ ਆਪਣਾ, 11 11 ਨੂੰ ਰੱਖ ਕੇ ਇਹਨੂੰ ਆਪਣੇ ਦੋ ਨਾਲ ਮਤਲਬ 2 'ਚੋਂ ਘਟਾ ਦੇਣਾ, 2:48 ਨੂੰ ਘਟਾ ਦੇਣਾ, ਕਿੰਨੇ ਗਏ 'ਚੋਂ 2 ਗਏ, ਇਹ 'ਚੋਂ ਗਏ 12 ਆ ਗਿਆ ਹੈ ਨਾ, ਇਹ 11 'ਚੋਂ 8 ਗਿਆ 9। ਆ ਲਓ ਪਹਿਲੇ ਦਾ ਆਂਸਰ ਆ ਗਿਆ 9 12, ਠੀਕ ਆ ਜੀ। ਪਹਿਲੇ ਤਾਂ ਆਪਾਂ ਨਿਬੜ ਗਿਆ, ਦੂਜੇ ਦਾ ਦੇਖ ਲੈਂਦੇ ਹਾਂ। ਦੂਜੇ 'ਚ ਵੀ 11 60 'ਚੋਂ ਘਟਾਵਾਂਗੇ ਆਪਾਂ, ਦੂਜੇ ਕਿੰਨਾ ਟਾਈਮ ਆ 2 45, ਹਾਂ ਵੀ ਸਾਨੂੰ ਪਤਾ ਇਹ 'ਚੋਂ 60 'ਚੋਂ 45 ਗਏ ਆਪਣਾ ਆ ਗਿਆ 15 ਹੈ ਨਾ, 11 'ਚੋਂ 3 ਗਏ, 11 'ਚੋਂ 3 ਗਏ 8। ਆ ਲਓ 8 8 15 ਇਹਦਾ ਆਂਸਰ ਆ ਗਿਆ, ਠੀਕ ਹੈ। ਤਾਂ ਇਹਦਾ ਆਂਸਰ ਆ ਗਿਆ 6:30 ਨੂੰ ਵੀ, 6:30 ਨੂੰ ਵੀ ਆਪਾਂ ਘਟਾ ਲੈਂਦੇ ਹਾਂ 11 60 'ਚੋਂ 30, ਕਿੰਨਾ ਆ ਗਿਆ 6 ਹੈ ਨਾ, ਇੱਥੋਂ ਇੱਧਰੋਂ ਪਤਾ ਸਾਨੂੰ 30 ਆ ਗਿਆ, ਇੱਧਰੋਂ ਕਿੰਨਾ ਆ ਗਿਆ 5, ਇਹਦਾ ਆ ਗਿਆ 5 230। ਬਸ ਆਹ ਕੰਮ ਆ ਇਹਦਾ, ਕੋਈ ਇਹ 'ਚ ਬਣਤਰ ਨਹੀਂ ਪੜ੍ਹਨੇ ਦੋਸਤੋ, ਜਮੀ ਸਿੰਪਲ ਹੈ ਨਾ। ਹੁਣ ਮੈਂ ਤੁਹਾਨੂੰ 30 ਵਾਲਾ ਦਿਖਾਉਣਾ, 30 ਵਾਲੇ ਕੁਸ਼ਚਨ ਕਿਹੜੇ ਹੁੰਦੇ ਨੇ, ਉਹਦੇ 2 ਆਂਸਰ ਆਉਣਗੇ, ਉਹ ਹਮੇਸ਼ਾ ਯਾਦ ਰੱਖਿਓ। ਲਓ ਵੀ ਦੋਸਤੋ ਆਪਣੇ 16 16 20 16 20 ਮੇਰਾ ਕਲੋਕ ਦੱਸਣਾ ਕਿ ਮੇਰੇ 'ਚ ਇਹਦਾ ਕਿੰਨਾ ਟਾਈਮ ਦੇਖੋ, ਠੀਕ ਆ। ਮੈਂ ਤੁਹਾਨੂੰ ਦੱਸਿਆ ਜਿਹੜਾ ਵੱਡਾ ਆ ਗਿਆ ਆਪਾਂ ਨੂੰ ਕੀ ਕਰਨਾ, 23 23 60 'ਚੋਂ ਮਾਈਨਸ ਕਰਨਾ, ਠੀਕ ਆ। ਆਪਾਂ ਕਰਦੇ ਹਾਂ ਚੱਲ ਇਹਨੂੰ 23 60 'ਚੋਂ ਮਾਈਨਸ ਕਰਦੇ ਹਾਂ, ਇਹ ਕਿੰਨਾ ਆ ਗਿਆ, ਇਹਨੂੰ ਇਹ 'ਚ ਕਰਨਾ 40 ਹੈ ਨਾ, ਅਤੇ ਇਹ 'ਚੋਂ ਆਪਾਂ 3 3 'ਚ ਹਾਸਲ ਲੈ ਲਿਆ 13 13 'ਚ ਰਿਹਾ 7 ਹੈ ਨਾ, 7 ਉਰੇ ਕੀ ਰਹਿ ਗਿਆ, ਬਸ 7 7 40 ਆ ਗਿਆ। ਤਾਂ ਆਪਾਂ ਨੇ ਇੱਧਰ ਦੇਖਿਆ ਹਾਂ ਵੀ 7 40 ਆਂਸਰ ਪਿਆ, ਠੀਕ ਆ, ਆਹ ਲਾਤਾ। ਪਰ ਹਾਂ, ਪਰ 7 40 ਨੂੰ ਆਪਾਂ ਹੋਰ ਕਿਵੇਂ ਲਿਖ ਸਕਦੇ ਹਾਂ, 7 40 ਨੂੰ ਆਪਾਂ ਐਵੇਂ ਵੀ ਤਾਂ ਲਿਖ ਸਕਦੇ ਹਾਂ, ਜੇ 12 'ਚ ਆਪਾਂ 7 ਜੋੜਤੇ ਤਾਂ ਕਿੰਨਾ ਬਣ ਗਿਆ 40। ਹਲ 19 19 40 ਵੀ ਤਾਂ ਲਿਖ ਸਕਦੇ ਹਾਂ, ਆਪਣੇ ਘੜੀ ਜਿਹੜੀ ਦੂਜੀ ਹੋ ਜਾ ਉਹ 'ਚ 19 40 ਵੀ ਤਾਂ ਵੱਜਦੇ ਨੇ, ਉਹ ਵੀ ਉਹ 'ਚ ਵੀ 7:30 ਵੱਜ ਗਏ, 19 40 ਨੂੰ 7 40। ਦੇਖੋ ਆਪਾਂ ਨੂੰ ਇਹ 'ਚ ਵੀ ਇੱਕ ਤਾਂ ਆਪਣਾ ਆਂਸਰ ਆ ਗਿਆ, ਇੱਕ ਆਂਸਰ ਆ ਗਿਆ, ਠੀਕ ਆ। ਅਤੇ ਹੁਣ ਆਪਾਂ ਕੀ ਆਂਸਰ ਦੇਵਾਂਗੇ? ਸੀ ਦੋਸਤੋ, ਠੀਕ ਆ। ਫਿਰ ਆਪਾਂ ਆਂਸਰ ਦੇਵਾਂਗੇ ਸੀ। ਅਤੇ ਹੁਣ ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ, ਦੇਖੋ ਹੁਣ ਮੇਰੀ ਗੱਲ ਸੁਣ ਲਓ ਧਿਆਨ ਨਾਲ ਇੱਕ, ਜੇ ਆਪਾਂ ਨੂੰ ਆਹ ਨਾਂ ਦਿੱਤਾ ਹੁੰਦਾ, ਇਹ ਆਹ ਨਾਂ ਦਿੱਤਾ ਹੁੰਦਾ, ਅਤੇ ਉਰੇ ਆਪਾਂ ਨੂੰ ਕੋਈ ਹੋਰ ਟਾਈਮ ਦਿੱਤਾ ਹੁੰਦਾ, ਇਹ ਮੰਨ ਲਓ ਕੋਈ ਵੀ ਲੈ ਲਓ 3 3:30 ਦਿੱਤਾ ਹੁੰਦਾ, ਠੀਕ ਆ। ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ, ਹਾਂ 3:30 ਧਿਆਨ ਨਾਲ ਸੁਣ ਲਓ। ਹੁਣ ਆਪਣਾ ਟਾਈਮ ਆ ਗਿਆ, ਹੁਣ ਆਪਣਾ ਟਾਈਮ ਕੱਢਿਆ ਆਪਣੇ ਆਹ 7:40, ਠੀਕ ਆ, 7:40 ਕੱਢ ਲਿਆ। ਅਤੇ ਹਾਂ ਵੀ ਹੁਣ ਜੇ ਆਪਾਂ ਨੂੰ ਪਤਾ ਕੀ ਦੂਜਾ ਟਾਈਮ ਕਿੰਨਾ ਨਿਕਲਦਾ ਜੀ, 19 40। ਹੁਣ ਆਪਾਂ ਦੇਖਾਂਗੇ, ਮੈਂ ਤੁਹਾਨੂੰ ਹਮੇਸ਼ਾ ਇੱਕ ਗੱਲ ਤੁਹਾਨੂੰ ਸਮਝਾ ਦੀ ਦੋਸਤ, ਜਿਹੜਾ ਵੱਡਾ ਹੋਊਗਾ ਨਾ ਉਹਦੇ 2 ਆਂਸਰ ਆਣਗੇ ਹਮੇਸ਼ਾ। ਤਾਂ ਹਾਂ, ਇੱਕ ਤਾਂ ਆਪਣੇ ਕੱਢ ਲਿਆ, ਦੂਜਾ ਆਪਣਾ ਲਿਖ ਲਿਆ, ਆਪਣੇ ਦੇਖ ਲਿਆ ਕਿ ਇੱਕ ਤਾਂ ਆਪਣਾ ਹੈਗਾ ਪਰ ਦੂਜਾ ਆਪਣਾ ਹੈ ਨਹੀਂ, ਤਾਂ ਇਹਦਾ ਦੋਸਤੋ ਮਤਲਬ ਇਹਦਾ ਆਹ ਆਂਸਰ ਆਊਗਾ ਡੀ, ਕਿ ਹਾਂ ਵੀ ਨਵਦੀਪ ਸਿੰਘ ਇਹਨਾਂ 'ਚ ਕੋਈ ਨਹੀਂ ਆਏਗਾ, ਠੀਕ ਆ ਦੋਸਤੋ। ਕਿਉਂਕਿ ਨਾ ਤਾਂ ਆਪਣਾ ਦੇਖੋ ਪਹਿਲਾਂ ਇੱਕੋ ਹੀ ਫੋਲੋ ਕਰ ਰਹੇ ਨਾ, ਮੈਂ ਤੁਹਾਨੂੰ ਦੱਸਿਆ ਕਿ ਹਾਂ ਵੀ ਇਹ ਵਾਲੇ ਟਾਈਮ 'ਚ 2 ਫੋਲੋ ਕਰ ਦਿੰਦੇ ਆਪਣਾ, ਜੇ ਆਪਾਂ ਨੂੰ ਦਿੱਤਾ ਹੋਇਆ ਤਾਂ ਠੀਕ ਆ, ਨਹੀਂ ਆਪਣਾ ਨਨਵਦੀਸ ਆਊ, ਠੀਕ ਆ ਦੋਸਤੋ। ਜੇ ਉਰੇ ਆਪਾਂ ਨੂੰ ਆਹ ਪਾਇਆ ਹੁੰਦਾ 19 40 ਪਾਇਆ ਹੁੰਦਾ, ਫਿਰ ਆਪਣਾ ਆਹ ਬੂਥ ਬੂਥ ਵਾਲਾ ਕਿ ਹਾਂ ਪਹਿਲੇ ਦੋ ਠੀਕ ਨੇ, ਠੀਕ ਆ ਦੋਸਤੋ। ਗੱਲ ਸਮਝ ਆ ਗਈ, ਚੱਲੀਏ ਹੁਣ ਅੱਗੇ। ਲਓ ਵੀ ਦੋਸਤੋ, ਇਹ ਆਪਣਾ ਹੁਣ ਵਾਟਰ ਕਲੋਕ ਵਾਲਾ ਕਰ ਲੈਣਾ 2 3 ਸਭ ਕੁਸ਼ਚਨ ਜੇ ਆਪਾਂ ਵਾਟਰ ਕਲੋਕ ਵਾਲੇ 'ਚ ਕੀ ਹੁੰਦਾ, ਮਤਲਬ ਉਸਨੂੰ ਉਹ ਤਾਂ ਪਤਾ ਹੀ ਹੋਊਗਾ ਕਿ ਵਾਟਰ ਕਲੋਕ ਅਤੇ ਉਹ ਤੋਂ ਮਿਰਰ ਕਲੋਕ, ਉਹ 'ਚ ਐਂ ਦੋਸਤੋ ਕਿ ਹਾਂ ਜਿਹੜਾ ਟਾਈਮ ਪੀਸ ਆਪਣਾ, ਜੇ ਆਪਾਂ ਇੱਧਰ ਮਿਰਰ ਰੱਖ ਦਈਏ ਮਤਲਬ ਸ਼ੀਸ਼ਾ ਰੱਖ ਦਈਏ ਕਿ ਆਹ ਟਾਈਮ ਆ ਨਾ ਆਪਾਂ ਨੂੰ ਸ਼ੀਸ਼ੇ 'ਚ ਕਿਵੇਂ ਦਿਖੂਗਾ, ਉਹ ਤਾਂ ਹੁੰਦਾ ਆਪਣਾ ਮਿਰਰ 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 ਕਲੋਕ, ਠੀਕ ਆ। ਅਤੇ ਆਹ ਵਾਟਰ ਕਲੋਕ ਪਤਾ ਕੀ ਹੁੰਦਾ ਦੋਸਤੋ, ਜਿਵੇਂ ਕੋਈ ਵੀ ਪਾਣੀ ਆ, ਮਤਲਬ ਪਾਣੀ ਜਾਂ ਕੋਈ ਵੀ ਲਾ ਲਓ ਪਾਣੀ ਆ, ਜਿਵੇਂ ਸਰੋਵਰ ਆਪਾਂ ਸਮਝ ਲਿਆ ਸਰੋਵਰ ਆ, ਜੇ ਉਰੇ ਆਪਾਂ ਟਾਈਮ ਰੱਖਤਾ ਨਾ, ਟਾਈਮ ਕਿ ਉਹ ਟਾਈਮ ਆ ਜਿਹੜਾ ਉਹ ਉਹਦੇ ਵਿੱਚ ਮਤਲਬ ਵਾਟਰ 'ਚ ਕਿੰਨਾ ਕਿੰਨਾ ਦਿਖੂਗਾ ਆਪਾਂ ਨੂੰ, ਜਦੋਂ ਆਪਾਂ ਕੋਈ ਵੀ ਚੀਜ਼ ਰੱਖ ਦਿੰਦੇ ਹਾਂ, ਜਿਵੇਂ ਆਹ ਵਾਟਰ 'ਚ ਆਪਾਂ ਨੇ ਸਮਝ ਲਿਆ ਆਹ ਉਰੇ ਆਪਾਂ ਨੇ ਐਂ ਰੱਖਤਾ, ਮਤਲਬ ਉਰੇ ਪਾਣੀ ਆ, ਤਾਂ ਆਹ ਚੁੰਚਾ ਆਪਾਂ ਨੂੰ ਪਹਿਲਾਂ ਦਿਖੂ ਨਾ, ਆਹ ਆਪਾਂ ਨੂੰ ਐਂ ਦਿਖੂਗਾ, ਉਹੀ ਕੰਮ ਆ ਬਸ। ਹਾਂ ਬਸ ਇਹ ਤੁਹਾਨੂੰ ਮੈਂ ਜਦੋਂ ਮੈਂ ਤੁਹਾਨੂੰ ਉਹ ਕਰਾਇਆ ਨਾ ਵਾਟਰ ਮੇਜ 'ਤੇ, ਵਾਟਰ ਮੇਜ 'ਤੇ ਜਦੋਂ ਮੈਂ ਮਿਰਰ ਮੇਜ ਦਿਖਾਈਆਂ ਉਦੋਂ ਤੁਹਾਨੂੰ ਕਲੀਅਰ ਹੋ ਜੂ, ਠੀਕ ਆ ਦੋਸਤੋ। ਆਦੇ ਹੁਣ ਇਹ 'ਚ ਕੀ ਕਰਨਾ ਹੁੰਦਾ, ਇਸ ਵੀ ਉਹੀ 2 ਚੀਜ਼ਾਂ ਨੇ, ਉਹ ਪਹਿਲੇ ਵਾਲੇ 'ਚ ਕੀ ਲਾਈਆਂ ਤੀ ਆਪਾਂ ਨੇ 11 60 ਲਾਏ ਤੀ ਨਾ, ਪਹਿਲੇ 'ਚ 11 60 ਲਾਇਆ ਤੀਗਾ, ਅਤੇ ਇੱਕ ਆਪਾਂ ਨੇ 23 23 23 60 ਲਾਇਆ ਤੀ ਹੈ ਨਾ, ਇਹ 'ਚ ਕੀ ਲਾਉਣਾ ਉਹ ਤੁਸੀਂ ਨੋਟ ਕਰ ਲਓ। ਇਹ 'ਚ ਵੀ 2 ਚੀਜ਼ਾਂ ਲਾਉਣੀਆਂ ਨੇ, ਇਹ 'ਚ ਕੀ ਲਾਉਣੀਆਂ ਨੇ ਨਾ, ਪਹਿਲਾਂ ਇਹ 'ਚ ਲਾਉਣਾ 17, ਇੱਕ ਇਹ 'ਚ ਲਾਉਣਾ, ਦੇਖੋ ਪਹਿਲੇ 'ਚ ਕੀ ਲਾਉਣਾ, ਇੱਕ ਤਾਂ 17 90 ਲਾਉਣਾ, ਚਲ ਮੈਂ ਨੀਚੇ ਤੁਰਾਉਣਾ, ਪਹਿਲਾਂ ਤਾਂ ਲਾਉਣੇ ਆਪਾਂ, ਪਹਿਲਾਂ ਲਾਉਣਾ 18 18 18, ਦੋ ਮਿੰਟ ਇਹ ਹੋ, ਪਹਿਲਾਂ ਲਾਉਣਾ 18 18 30, ਅਤੇ ਹਾਂ ਹੁਣ ਆਪਣੇ ਇਹ 'ਚ 60 ਜੋੜ ਦੇਣਾ, 60 ਜੋੜ ਕੇ ਕਿੰਨਾ ਬਣ ਜੂਗਾ, ਓਹੋ 60 ਜੋੜ ਕੇ ਆਪਣਾ ਨਾ ਇਹ 'ਚੋਂ ਆਪਣੇ 60 ਘਟਾਉਣਾ, ਜਦੋਂ ਇਹ 60 ਘਟਾਵਾਂਗੇ ਆਪਾਂ ਇਹ ਬਣ ਜੂ 17 90, ਠੀਕ ਆ ਦੋਸਤੋ। ਇਹ ਜਾਂ 60 60 ਦੇ ਚੱਕਰ 'ਚ ਨਾ ਪਓ, ਬਸ ਤੁਸੀਂ ਐਂ ਯਾਦ ਰੱਖ ਲਓ, ਠੀਕ ਆ ਦੋਸਤੋ, ਕਿ ਹਾਂ ਵੀ ਇੱਕ ਦਾ 18.5 ਹੁੰਦਾ, ਇੱਕ 17.5 ਹੁੰਦਾ, ਇਹ ਕਿਉਂ, ਜੇ ਹਾਂ ਆਪਾਂ ਨੂੰ ਕੋਈ ਵੈਲਿਊ ਆ ਦੇ ਆ 45 ਦਿੱਤਾ ਨਾ, ਤਾਂ ਭਾਈ ਜੋ ਮਾਈਨਸ ਕਰਾਂਗੇ ਆਹ 25 ਵਾਲੀ, ਤਾਂ ਆਪਣੇ ਇਹ 'ਚੋਂ ਮਾਈਨਸ ਹੋ ਜੂਗੀ। ਆਹ ਹੁਣ ਮੈਂ ਕੱਢ ਕੇ ਦਿਖਾਉਣਾ, 5 ਪਹਿਲਾਂ ਪਹਿਲਾਂ ਆਪਾਂ ਕਰਾਂਗੇ 5 25 ਆ ਨਾ, ਹਾਂ ਸਾਨੂੰ ਪਤਾ ਕਿ 25 ਇਹ 'ਚ ਵੱਗ ਜੂਗਾ, ਹਾਂ ਜਿਹੜਾ 45 ਆ ਉਹ 30 'ਚ ਜਾ ਨਹੀਂ ਸਕਦਾ, ਮਾਈਨਸ ਨਹੀਂ ਹੋ ਸਕਦਾ,
इनू 25 ना आप इनू माइनस करांगे, हाँ भी 5 आ गया, 30 चो 5 गए, इधर 18 चो 5 गए, कितना होंगे जी 13 होंगे, हाँ 13 13 5 2 मटा 8 5 ने, हाँ 13 होंगे, आल आल 13 13 5 आ गया। जे ऑप्शन च आपां नूं 13 5 दे रखा तां ठीक आ, नहीं 1 1 5 दित्ता होगा वो भी अपना ठीक होगा। ठीक है दोस्तों, तो आह अपना निकलना पहला पहले तो आ गया 7:45 ने, 7:45 नूं आपां ए चो घटावांगे क्योंकि अपना 45 हैगा, इसदे थले आऊ 45 30 दे थले तो नहीं आ सकता क्योंकि वह तो छोटा हो जू फिर, आ लो लो इहदे आपां 17 इहनूं 17 90 नाल आपां माइनस करना, बस आही तो ऊ ही ने दोस्तों, बस तुमने आ दो चीजा याद रखने, हाँ भी वाटर मेच आ 18 17 याद रखना, मीटर मीटर कलॉक च अपने दूजा 17 60 वाला याद रखना। ठीक है दोस्तों, हाँ ये चो माइनस करेंगे 45 आ गया, ये चो कहना 7 अल 7 बज गए 10 बज गए 45 यदि आंसर आ गया। बस ये कम थी दोस्तों, किदा लग्या मेरा दा अज का पढ़ाया, अपना कलॉक सारा निबड़ गया दोस्तों, इस कोई क्वेश्चन बाहर नहीं आता, जिन्नी टाइपिंग करा दी बस तुम इसकी रिविजन ले लियो, जे नवे जुड़े ने वो अपने जो पहले दो पार्ट ने वो जरूर जोड़ देख लियो, ये अपना तीजा पार्ट थी। ठीक है दोस्तों, तो वीडियो कि लगी दोस्तों लाइक कर दियो, तो कमेंट कर दियो, तो एक हाथ बन के जोड़ दियो, जो बेनती है दोस्तों चैनल सबसक्राइब कर लियो, तो बैल आइकन जरूर दबा लियो दोस्तों, कई मैनू दूजा कई है ना मैनू मैसेज यह जे आते हैं कहते हैं कि सर सानू है ना कि अनुसूची दियाँ अनुसूचियां मतलब जो अनुसूचियां ने जो 12 अनुसूचियां ने संविधान दियाँ कि वो ट्रिक दस दो, जबकि दोस्तों मैं वीडियो पहली अपलोड करी बैठा क्योंकि है ना कई पता नहीं होना उन्होंने बैल आइकन है जो दबिया नहीं होया दोस्तों, मैं कहना ना कि हाँ हूँ मैं इन वीडियो लेके आऊँगा कि जो तुम बैल आइकन दब लोगे ना दोस्तों सबसक्राइब कर लो ना बैल आइकन दब लो, उस थोड़ी फायदा दोस्तों, जो बैल आइकन दबोगे तुम तो जो भी मैं कोई वीडियो पाऊंगा थोड़ा वो नोटिफिकेशन आ जाऊ उपर कि हाँ भी आह बंद की वीडियो पैगी तो वो तुम्हें देख लैनी है, हाँ जो थोड़े वो टॉपिक निबड़ा हो फिर चाहे तुम स्किप कर दो, पर हाँ जो दोस्तों जो थोड़ा टॉपिक नहीं निबड़ा हुआ तो रिविजन ले सकते हैं जो कर सकते हैं। ठीक है दोस्तों, तो कि लगे अपना सारा कलॉक है ना मैंने कमेंट जरूर दस्यो कि लगे अज का तो बारे भी दस्यो, तो हाँ दोस्तों जो कोई होर पहले टॉपिक चाहते हो तो मैंने कमेंट जरूर दस दिया करो, तो बाकी प्यार बनाई रखो, वीडियो में शेयर जरूर कर दिया करो। ठीक है दोस्तों, थोड़े वर्गे होर भी होने किसी का भला हो जाए पता नहीं करना किसी पंजाबी आप सीधी पंजाबी समझाने कोई अंग्रेजी का वर्ड तो नहीं आप यूज करते कला आह फास्ट स्लो तो चल इन्ना का बंदा समझ ही लेंदा फास्ट मैंने तेज हों स्लो मैंने है ना आप कोई आप ज्यादा अंग्रेजी नहीं मार देंगे थोड़े कि हाँ भी जे अपने पंजाबी वीर भैन भरा ने जिन्होंने अंग्रेजी हाथ टैटा माड़ा जहाँ आप पंजाबी ता ही समझाने वे कि हाँ मैं तो क्वेश्चन अंग्रेजी च भी लिया वा पर आया ना फिर कई एवं होने कि जो पंजाबी वाले अपने जुड़े होने ना जो हम रेल मतलब पुलिस की भर्ती देख रहे हो मैं पता ना सारे फिजिकल वाले ने उन्होंने पेपर च उन्होंने इन्हें कदम ध्यान दिता नहीं पर हूँ जो ध्यान देना पै गया हूँ उन्होंने औखा लगेगा। ठीक है दोस्तों, ता ही मैं कहना कि कोई ना आप सारी चीज़ पंजाबी उन्होंने समझा दी उस क्या क्वेश्चन तो थोड़ा दोनों लैंग्वेज आऊगा पंजाबी तो पंजाबी भी आऊ अंग्रेजी अंग्रेजी वाले पंजाबी समझ लूगा पर पंजाबी वाले अंग्रेजी तो मैंने पता उन्होंने औखा लगेगा। ठीक है दोस्तों, तो करके मैं सारिया पंजाबी लैके आना कि हाँ भी जो वीडियो शेयर करोगे तो आप किसी का भला ही हो जाए दोस्तों रब आप जो आप किसी का भला करेंगे रब अपना भला करूँ। ठीक है दोस्तों, ये तो थोड़ा पता ही है जो आप किसी का भला करेंगे रब ता ही अपना भला करू बस तुम इन्ना काम कर दिया करो। मैं तो अं कहना कि अपना चैनल सबसक्राइब कर लो तो वीडियो शेयर कर दिया करो। ठीक है दोस्तों, उदे तक जिन्होंने लोड है ना वीडियो की उदे तक थोड़ा फर्ज बनता कि हाँ असी वीडियो वो बंदे लवे पहुंचा दिए किन्ने ग्रुप हो गए 4-5 ग्रुप हो गए जो अपने शेयर ही करनी है शेयर करके अपन कि हाँ जो अपन कुछ मिल रहा मतलब अपना कहना कुछ घसन लग गया अपन तो कुछ सीखने नहीं मिल रहा हाँ भी इधर मैं खुश हो जा करूँ हाँ भी कि मेरे मिलने चाहन वाले मैंने प्यार करने वाले इन्ने हैगे ने। ठीक है दोस्तों, चलो ठीक है दोस्तों, मिलते हैं फिर आप नैक्सट वीडियो इन्हें तुम इन्हों का करो सारी रिविजन तो अगे आप करते हैं रिजनिंग का कोई मैं इंपोर्टेंट चीज़ों अपने वो क्वेश्चन पूछे जाते हैं वो टॉपिक लेके आऊँ। ठीक है दोस्तों, चलो ठीक है जी फिर ओके जी ओके ओके।